हाल चाल अभी थोड़ा सारे दा भाई। सब तो पहला थोनों सारे नू लोहड़ी दियां बहुत बहुत बधाइयां, क्योंकि ठंड बहुत हो गई है। तुम सारे मूंगफलियां रोड़ियां खाते हुए प्रोग्राम देख रहे हो, मैं पता है। तो कोई गल नहीं, असं भी जो प्रोग्राम देखा असं खावे। तो हूँ गल यह है भी देखो मैं की तैयारी है ना, एडिया मोटिया जराबा पाइया, कोटी पाई है, जैकेट पाई है। तो उरे रजाई दे विच एक बहुत कमाल दे आर्टिस्ट सुते हुए है। ये वो आर्टिस्ट ने जिन्हां नाल असीं पहला एपीसोड शूट करना सी की हाल चाल दा, पर वो हो नहीं सकिया। तो उसे दा बदला हुण मैं लैणा, इन्हां दी नींद मैं खराब करनी है। आओ जी फिर इन्हां दी नींद खराब करदे आं, इन्हां नूं जगाउंदे आं। बाई जी, ओ बाई बाई, ओ उठ बाई, गुड मॉर्निंग बाई, सत श्री अकाल, हैप्पी लोहड़ी थोनू, नवे साल दी थोनू बहुत बहुत मुबारक। लो जी पेश करते हैं उच्चा लम्मा गबरू हरभजन मान। तू किधर हो यार? मैं इधर ही होना बाई जी। अरे कर देने आई बड़न अंदर दे दे मैं आपदे घर च बहुत सिक्योर है यार। नहीं नहीं बॉबी तो केड़ा कर सिक्योर है जी, कोई कर सिक्योर नहीं। अच्छा तुसी पहला एपिसोड मैंने शूट नहीं किया उसका बदला लै मैं थोड़े तो। इस तो पहले तुसी कुछ बोलो, पहला बाई दे माइक लाओ। लो भाई जी माइक लग गया। हाँ बना लो जेडे मूव में बनाने तुसी। माड़ा इदा इदा ही शूट होंदा ही साडा प्रोग्राम भाई जी। मैं बड़ा 3 बजे आके सुत्ता सवेरे भाई। मेरी गल सुनो, कोई ना कदे लऊ बदला मैं भी। शेरी ने लिया सी मेरे तो बदला। अच्छा हां वो मेनू आके उन्हें सवेरे सवेरे दिखा लिया। पता की है भाई, देखो तुसी मेरे को माड़ी चाह जो पी लिए फिर बन के माड़ा चाह गला सवेरे सवेरे कोई बोलन जोगे दा होल के। तुसी एक मैं कर देना फो इत्थे मंगा लो तुसी चाह, मैं कर देना फो। क्योंकि इस प्रोग्राम दे विच ही खासियत है, ये सच्ची मुच्ची इदा ही शूट होंदा। ये जो धक्का तुसी हुंदा देख रहे हो ये देख के तुहानूं प्रकाश खुशी हो रही होनी है। चाह दे दो कप यार, इन्ना तुसी पी लिया कि मैं पीऊंगा जी, मैं एक कप होर पी सकदा। अच्छा दो कप चाह पी दे यार। ये जो तुसी देख रहे हो सच्ची इदा ही हो रहा है। तो बई जी गल ये कि लोहड़ी दे तुहानूं बहुत मुबारकां भाई। मुबारकां ते तुसी व्यूअर्स नूं दे दिओ देनी लोहड़ी दा, नहीं तां मैं तेरी रेल बना देनी। तैनूं कहिंदा नहीं हुण मैं कुछ, जिवें तूं मैनूं जगाया आ के सुते पए ने। नहीं बई जी आपां देखो मैं मतलब मैं कला इना लाड़ ला सारी इंडस्ट्री जेड़ा सब ना धक्का कर सकता है जाके। चल तेनू हक है यार है ना। तो क्योंकि अच्छा मैं जी गल कह रहा थानू भी पहला एपीसोड तुम्हें याद होना। हाँ। मैं थोड़ा फोन किया कि बई जी आप थोड़े तो की हाल चाल शुरू करना, क्योंकि आप पहला तो भी जाने। पर बई इन्ने बिजी हुए फिर होर बिजी हो गए, फिर होर ज्यादा बिजी हो गए तुम। तो हूँ मेरे भी बहुत चिर की रीत सी कि आप प्रोग्राम करिए, पर जिवें कहिंदे ना कि हर एक जगह हर एक स्थान कित्थे किनू आपां मिलना किहड़ा काम कदों होना वो उपर बड़ा मकरर उन्हों कर दिंदा, उन्हों फिक्स कर दिंदा। तो मैनूं इह भी खुशी है कि अज ये जिहड़ा आपां इस इन्ने खास दिन लोहड़ी ते आपां इकट्ठे होके शो कर रहे हैं। कुदरती सबब जिहड़ा हैगा वो वधिया दिन दा बन गया है ना। ते तुसीं भाई जी सुत्ते पए वी ने भारी भारी जिहियां गल्लां करदे हो जिहड़ियां मतलब मुकरर हो जांदा है सवेर उठण सारे तुसीं मुहावरे भी बहुत सुनाऊ, खोता भी सुनाऊ बाई, हले भारी भारी लाइना भी सुन, छंद भी सुनाऊ बाई है ना बाई, क्विशरियां भी, क्विशरियां भी सुनाऊ, क्योंकि क्विशरी तुहाडी बाई बहुत फेमस है जिहड़ी तुसी यूट्यूब ते भी हैगा तुहाडा ते गुरसेवक बाई दा छोटा हुंदा, क्योंकि साडी शुरुआत क्विशरी तों होई सी। हां जी हां जी। ते जिहड़ी चीज़ बंदे ने जिवें आपां नूं बचपन दियां कोई शरारतां कोई जिहड़े अपने शौक सी वो सारी उम्र वो पूरे होण ना होण पर बंदे दे मन च तां जिउंदा रहिंदे ना दिल च तां थोड़ी पग बन्नी होंदी दोवां दे। बिल्कुल सेवक दी पग मैं मानदा हुंदा सी। अच्छा उदों ते जदों नूं असीं पहुंचना गाउण जिथे भी मतलब जे गुरुद्वारा साहिब दे विच जां किते भी गाउणा उदों ने उंगलां मार मार के अद्धी तां ढा देनी होणी उदों पग रखणी हुंदी सी सिर कन्न दुखण लग जांदे कन्न दुखण लग जांदे। अच्छा गुरसेवक बई वी अज आया होया जी। हाँ असीं राती इक कुदरती प्रोग्राम कट्ठियां दा सी। अच्छा जी। पर उह तां जे सुत्ता पिया मैनूं तां जगा लिया उहनूं थोड़ा जे सौण लैण दी जगाइए जा गया बई। नहीं यार यार पायलट थक्या उहनूं थोड़ा सौण लैण दी। उह लो चाह आ गई पर चाह पी के फिर उहनूं जगा लिया। हाँ जी लो जी लै देखना भी थोड़ा जो वेले टाइम च होने हो तो दिन टपाने। अच्छा एक गल होर भी है, तुसी वेले हुंदे भी नहीं वैसे।
देखो जी मैनू पंगे लैण दा शौक है बंदे नू जिंदगी दे विच कुछ ना कुछ करदे रहना चाहिए जे तुसी टाइम दे सकदे हो वक्त कढ सकदे हो और हमेशा जिंदगी दे विच नवा जे कुछ कोशिश नहीं करांगे तो फिर इको जगह खड़े इको काम दे विच खड़ोत भी आ जांदी है। सही गल है, बिल्कुल सही गल है। क्योंकि जदों भाई आपां हुंदे सी इकट्ठे उदों भी तुसी बहुत बिजी हुंदे सी 2002-2004 च उदों भी थोड़े इन्ने शो हुंदे सी। ਉਹ ਤੋਂ ਬਾਅਦ ਤਾਂ ਫਿਰ ਚੜ੍ਹਾਈ ਹੁੰਦੀ ਕਿ ਮੂਵੀਜ਼ ਚੱਲ ਗਈਆਂ ਤੁਹਾਡੀਆਂ, ਹੀਰ ਰਾਂਝਾ, ਹੁਣ ਇਹ ਰਿਸਪੋਂਸੀਬਿਲਿਟੀ ਪੈ ਗਈ ਹੈ ਹਾਲੇ ਵੀ। ਮੈਂ ਬਾਬੀ ਇਸ ਗੱਲੋਂ ਖੁਸ਼ਕਿਸਮਤ ਰਿਹਾ ਕਿ ਬਾਪੂ ਜੀ ਪਾਰਸ ਮੈਨੂੰ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਥਕਾਵਟ ਦੀ ਜਾਂ ਬੇਆਰਾਮੀ ਦੀ ਸ਼ਿਕਾਇਤ ਨਹੀਂ ਕਰਨੀ ਅਤੇ ਆਰਾਮ ਦੀ ਕਦੇ ਇੱਛਾ ਨਹੀਂ ਰੱਖਣੀ। ਸੋ ਜੇ ਦੇਖੋ ਸਾਰੀ ਉਮਰ ਬਚਪਨ ਤੋਂ ਇੱਕੋ ਹੀ ਸ਼ੌਕ ਸੀ ਵੀ ਕਲਾਕਾਰ ਬਣ ਜਾਈਏ, ਕਲਾਕਾਰ ਗਾਉਣਾ ਜੀ ਗਾਉਣਾ, ਅਤੇ ਜੇ ਉਹ ਮਾਲਕ ਨੇ ਮਿਹਰ ਕੀਤੀ ਹੈ ਉਹ ਇਹ ਵੀ ਕਮਾਲ ਹੈ ਕਿ ਇਹ ਸਾਰਾ ਮੇਰੀ ਗਾਇਕੀ ਦਾ 20ਵਾਂ ਸਾਲ ਹੋ ਗਿਆ। ਜਿਹੜੀ ਕਮਰਸ਼ਲ ਇੱਕ ਜਿਹੜਾ ਸਕਸੈਸ ਹੁੰਦਾ, ਕਿਉਂਕਿ ਚਿੱਠੀਆਂ ਨਹੀਂ ਚਿੱਠੀਆਂ ਦਸੰਬਰ 1992 ਦੇ ਵਿੱਚ ਰਿਲੀਜ਼ ਹੋਈ, ਹੁਣ 20 ਸਾਲਾਂ ਬਾਅਦ ਐਤਕੀ ਦਸੰਬਰ ਹੁਣ ਸਤਰੰਗੀ ਪੀਂਘ ਰਿਲੀਜ਼ ਹੋਈ। ਸੋ 20 ਸਾਲ ਕਦੇ ਸੋਚਿਆ ਨਹੀਂ ਵੀ ਇੰਨਾ ਲੰਮਾ ਸਫ਼ਰ ਜਿਹੜਾ ਗਾਇਕੀ ਦੇ ਵਿੱਚ ਕੱਢ ਜਾਵਾਂਗੇ, ਅਤੇ ਅੱਜ ਵੀ ਪਰਮਾਤਮਾ ਦੀ ਮਿਹਰ ਆ, ਰੁਝੇਵੇਂ ਆ, ਬਿਜ਼ੀ, ਅੱਜ ਵੀ ਮੇਰੀ ਗਾਇਕੀ ਨੂੰ ਲੋਕ ਮਾਣਦੇ ਨੇ, ਸੁਣਦੇ ਨੇ। ਸੋ ਬਿਜ਼ੀ ਤਾਂ ਇੱਕ ਚੰਗੀ ਗੱਲ ਆ ਜੀ। ਇੱਕ ਗੱਲ ਤੁਹਾਨੂੰ ਮੈਂ ਹੋਰ ਆਖਾਂ, ਸਭ ਤੋਂ ਕਮਾਲ ਦੀ ਗੱਲ ਇਹ ਹੋਣੀ ਆ ਤੁਸੀਂ ਅੱਜ ਵੀ ਜਦੋਂ ਸ਼ੋਅ ਲਾਉਂਦੇ ਹੋਵੋਗੇ ਲੋਕ ਤੁਹਾਨੂੰ ਕਹਿੰਦੇ ਨੇ ਬਈ ਚਿੱਠੀ ਨਹੀਂ ਚਿੱਠੀ ਇਸ ਨਾਲ। ਮੈਂ ਕੱਲ੍ਹ ਰਾਤੀ ਜੀ ਕੁਛ ਰਿਸ਼ਤੇਦਾਰੀ 'ਚੋਂ ਆਏ, ਬਾਹਰਲੇ ਬੱਚੇ ਬਿਲਕੁਲ ਉੱਧਰਲੇ ਜੰਮਪਲ ਤੇ ਉਧਰਲੀ ਸਟਾਈਲ 'ਚ ਐਕਸੈਂਟ 'ਚ ਪੰਜਾਬੀ ਬੋਲੋ, ਤੇ ਮੈਂ ਉਹਨੂੰ ਆਪਣਾ ਨਵਾਂ ਗਾਣਾ ਦਿਖਾਇਆ। ਮੈਂ ਕਿਹਾ ਯਾਦਾਂ ਰਹਿ ਜਾਣਗੀਆਂ, ਨਵਾਂ ਮੇਰਾ ਵੀਡੀਓ ਜਿਹੜਾ ਆਇਆ ਸਤਰੰਗੀ ਪੀਂਘ ਦਾ, ਤੇ ਉਹ ਮੈਨੂੰ ਕਹਿੰਦਾ ਮੈਂ ਉਹਦਾ ਫੁੱਫੜ ਲੱਗਦਾ। ਅੱਛਾ, ਫੁੱਫੜ ਕਿੱਡਾ ਲਫ਼ਜ਼ ਬੰਦਾ ਨੂੰ ਲੱਗਦਾ ਵੀ ਉਮਰ ਜੀ 'ਚ ਪਤਾ ਨਹੀਂ ਯਾਰ, ਖਤਰਨਾਕ ਜਿਹਾ ਸ਼ਬਦ ਹੈ। ਉਹ ਕਹਿੰਦਾ ਫੁੱਫੜ ਜੀ, but I like that song, let me I don't know how you pronounce it, but let me type it kehnda oh karke chitthiye ni chitthiye aur main kamal mage yaar acha tu chitthiye ni chitthiye, this is gonna my favorite aur jehdi pehchan oh zindagi par tade naam nal vajdi rehndi hai hun thoda ja bhai main tenu relax kar danna tusi chaah piyo aaram nal te apan break to baad milde ha bhai mainu ajj vi yaar mainu lain gaya utho airport to te mainu kehnda vi ਚੱਲ ਹੁਣ ਕਹਿੰਦਾ ਮੈਂ ਤੈਨੂੰ ਲਿਜਾ ਸਕਦਾ ਤੈਨੂੰ ਜਹਾਜ਼ 'ਚ ਝੂਟਾ ਦਵਾ ਕੇ ਲਿਆ। ਮੈਂ ਕਿਹਾ ਜੀ ਬੜੇ ਕਸੂਤੇ ਫਸੇ, ਇੱਕ ਤਾਂ ਜਹਾਜ਼ ਇੰਨਾ ਛੋਟਾ, ਉੱਪਰ ਅਜੇ ਲਾਇਸੈਂਸ ਲੈ ਕੇ ਆ, ਲਾਇਸੈਂਸ ਦਾ ਨਵਾਂ ਕੋਈ ਕਾਰ ਚਲਾਉਣ ਸਿੱਖਿਆ ਉਹਦੇ ਨਾਲ ਨਹੀਂ ਬਹਿਣ ਨੂੰ ਜੀ ਕਰਦਾ ਜਹਾਜ਼। ਲਓ ਜੀ ਬ੍ਰੇਕ ਤੋਂ ਬਾਅਦ ਸਾਰਿਆਂ ਨੇ ਵਾਪਸ ਆ ਜਾਓ, ਪ੍ਰੋਗਰਾਮ ਹੈਗਾ ਜੀ ਕੀ ਹਾਲ ਚਾਲ ਹੈ, ਅਤੇ ਗੁਰਸੇਵਕ ਬਾਈ ਵੀ ਸਾਡੇ ਨਾਲ ਆ ਗਿਆ ਬਾਈ। ਸਲੀਪ ਡਿਪਰਾਈਵ ਤਾਂ ਸਾਰੇ ਆਰਟਿਸਟ ਹੁੰਦੇ ਅੱਜ ਕੱਲ੍ਹ, ਨੀਂਦ ਸਭ ਨੂੰ ਪਿਆਰੀ ਹੁੰਦੀ ਹੈ, ਨਹੀਂ ਜਗਾਇਆ ਹੋਣਾ। ਮਤਲਬ ਮੈਂ ਇੰਨਾ ਮਸ਼ਹੂਰ ਹੋ ਗਿਆ, ਮੇਰਾ ਜਾ ਕੇ ਆਰਟਿਸਟਾਂ ਦੀ ਨੀਂਦ ਖਰਾਬ ਕਰਨਾ ਸਾਰਿਆਂ ਨੂੰ ਪਤਾ ਹੈ, ਚੜ੍ਹਾਈ ਹੈ ਬਾਈ। ਸਾਡੇ ਮੁੰਡਿਆਂ ਨੂੰ ਪਤਾ ਨੀ ਸੀ, ਗੇਟ ਤੋਂ ਤੈਨੂੰ ਵੜਨ ਨਹੀਂ ਦਿੱਤਾ। ਕੋਈ ਗੱਲ ਨੀ ਬਾਈ, ਦੇਖੋ ਮੈਂ ਫਿਰ ਤੁਹਾਨੂੰ ਉਹੀ ਗੱਲ ਕਹਿਣਾ ਵੀ ਇਹ ਸਿਰਫ ਹੱਕ ਮੇਰੇ ਕੋਲ ਹੀ ਹੈ ਨਹੀਂ ਸਭ ਨੂੰ ਤੰਗ ਕਰਨ ਦਾ। ਕੁਦਰਤੀ ਇਹ ਵੀ ਕਿਸਮਤ ਵਾਲੇ ਹੁੰਦੇ ਕਿ ਜਿਹੜੇ ਇਨਸਾਨ ਨੂੰ ਸਾਰੇ ਕਲਾਕਾਰ ਪਿਆਰ ਕਰਨ ਤੇ ਇੰਨਾ ਕਿ ਬੈਡਰੂਮ ਤੱਕ ਪਹੁੰਚ ਜਾਵੇ ਕਿਸੇ ਵੀ ਕਲਾਕਾਰ ਦਾ। ਇਹ ਤਾਂ ਬਾਈ ਅੱਛਾ, ਇੱਕ ਗੱਲ ਇਹ ਹੈਗੀ ਹੈ ਬਈ, ਬਾਈ ਹੁਣੀ ਹੈਗੇ ਨੇ ਜੀ ਸਾਡੇ ਪਾਇਲਟ, ਇੱਕੋ ਇੱਕ ਮਾਣ ਹੈ ਮੈਨੂੰ ਲੱਗਦਾ ਜਿਹੜਾ ਪਾਇਲਟ ਹੈ, ਬਾਕੀ ਸਾਰੇ ਹੈਰਾਨ ਹੋਏਗਾ, ਕਿਸੇ ਨੂੰ ਯਕੀਨ ਨਹੀਂ ਹੋਣਾ ਜੇ ਅਸੀਂ ਨਿੱਕੇ ਹੁੰਦੇ ਗਾਉਂਦੇ ਸੀ, ਮੈਂ ਨਿੱਕੇ ਨੇ ਜਦੋਂ 18-20 ਸਾਲਾਂ ਦੀ ਉਮਰ ਦੇ ਵਿੱਚ ਤੇ ਢੱਡ ਸਰੰਗੀ, ਫਿਰ ਅਸੀਂ ਆਪਦਾ ਗਰੁੱਪ ਬਣਾ ਲਿਆ ਤੇ ਕਈ ਵਾਰੀ ਜਿਹੜੀ 5-6 ਘੰਟੇ ਦੀ ਡਰਾਈਵ ਜਿਵੇਂ ਪੰਟਿਕਟਨ ਵੈਨਕੂਵਰ ਤੋਂ ਕੋਈ
5-6 घंटे की ड्राइव है, तो कई बार सेवक ने 4 सीटर जिहड़ा प्लेन हायर कर लेना सी, ते इन्हें फ्लाई कर लेना, असी 3-4 साज विच रखने, मुंडे ने बहना तो प्रोग्राम करके आप ही वापस आ जाते थे जहाज से। मतलब ਇਹੋ ਜਿਹਾ ਕੁਛ ਨਹੀਂ ਜਿੱਥੇ ਕਿੱਥੇ ਮੇਰੇ ਘਰ ਮਾਡਰਨ ਬੜੀ ਅੱਛੀ ਅਪਰੋਚ ਆ ਵੈਸੇ ਤੁਹਾਡਾ, ਉਹ ਕੰਮ ਵੀ ਚੱਲ ਜਾਣਾ ਸੀ ਪਰ ਇਹ ਕਮਾਲ ਇਹ ਸੀਗੀ ਵੀ ਇੱਕ ਭਰਾ ਕਰਕੇ ਨਾਲ ਤੁਰਨਾ ਪੈਂਦਾ ਸੀ ਪਰ ਉਦੋਂ ਯਕੀਨ ਜਿਹਾ ਨਹੀਂ ਹੁੰਦਾ ਸੱਚੀ ਜਹਾਜ਼ ਚਲਾ ਲੂ ਕਿਤੇ ਵਾਜੇ ਉੱਪਰ ਹੀ ਨਾ ਵੱਜ ਜਾਣਾ। ਹੁਣ ਵੀ ਕਈ ਵਾਰੀ ਹੋ ਜਾਂਦਾ ਵੈਸੇ, ਕਈ ਵਾਰੀ ਸਪੈਸ਼ਲੀ ਜਦੋਂ ਕਦੇ ਅੰਮ੍ਰਿਤਸਰ ਦੀ ਫਲਾਈਟ ਕਰਦਾ ਹੁੰਦਾ ਨਾ ਤੇ ਲੋਕ ਨਾ ਇਸ ਤਰ੍ਹਾਂ ਗੱਲ ਹੈਗੀ ਬਿਲਕੁਲ, ਕਿਉਂਕਿ ਇੱਕ ਪੰਜਾਬ ਦਾ ਬਹੁਤ ਖੂਬਸੂਰਤ ਪੰਜਾਬੀ ਦਾ ਜਿਹੜਾ ਇੱਕ ਟਿਪੀਕਲ ਲਫ਼ਜ਼ ਹੈ ਸਤਰੰਗੀ ਪਿੰਗ, ਤੇ ਇਹ ਟਾਈਟਲ ਪਹਿਲੀ ਤਾਂ ਵੀ ਮਾਨ ਸਾਹਿਬ ਨੇ ਕੱਢਿਆ ਸੀ ਤੇ ਫਿਰ ਕਾਫੀ ਸਾਲਾਂ ਤੋਂ ਅਸੀਂ ਵੀਰ 9-10 ਸਾਲ ਹੋ ਗਏ ਸਤਰੰਗੀ ਪਿੰਗ ਆਈ ਨੂੰ ਪਹਿਲੀ ਨੂੰ, ਤੇ ਬਹੁਤ ਚਿਰ ਤੋਂ ਲੋਕਾਂ ਦਾ ਸੀਗਾ ਕਿ ਯਾਰ ਦੋਨੇ ਭਰਾ ਫਿਰ ਇਕੱਠੀ ਉਸ ਤਰ੍ਹਾਂ ਦੀ ਕੋਈ ਐਲਬਮ ਕਰੋ, ਤੇ ਖਾਸ ਤੌਰ ਤੇ ਅੱਜ ਦੇ ਦੌਰ 'ਚ ਕਿ ਪੰਜਾਬੀ ਅਸੀਂ ਤਰਸ ਰਹੇ ਹਾਂ ਕੋਈ ਪੁਰਾਣੇ ਰੰਗ ਉਸਲ ਗਾਇਕੀ ਸੁਣਨ ਨੂੰ ਮਿਲੇ, ਤੇ ਲੋਕਾਂ ਨੇ ਬਹੁਤ ਪਸੰਦ ਵੀ ਕੀਤੀ, ਮੈਂ ਸਾਰੇ ਪੰਜਾਬੀਆਂ ਦਾ ਦੁਨੀਆ ਭਰ ਦੇ ਵਿੱਚ ਸ਼ੁਕਰੀਆ ਅਦਾ ਵੀ ਕਰਦਾ, ਪਰ ਜਿਹੜੇ ਸਾਡੇ ਲੋਕ ਰੰਗ ਨੇ ਜਿਹੜੇ ਲੋਕ ਫੋਕ ਟਿਊਨਸ ਨੇ ਜਿਹੜੀਆਂ ਗੀਤ ਨੇ ਉਹ ਹਮੇਸ਼ਾ ਮਰ ਰਹਿਣਗੇ, ਉਹ ਸਾਨੂੰ ਹਮੇਸ਼ਾ ਚੰਗੇ ਲੱਗਦੇ ਜੀ। ਜਦੋਂ ਅਸੀਂ ਖਾਸ ਤੌਰ ਤੇ ਦੋਨੇ ਭਰਾ ਗਾਉਣੇ ਤਾਂ ਫਿਰ ਆਵਾਜ਼ਾਂ ਵੀ ਡਬਲ ਹੋ ਜਾਂਦੀਆਂ ਔਰ ਉਹਦਾ ਸਵਾਦ ਹੀ ਅਲੱਗ ਹੋ ਜਾਂਦਾ। ਇੱਕ ਬਚਪਨ ਤੋਂ ਅਸੀਂ ਇਕੱਠਿਆਂ ਗਾਇਆ ਬਹੁਤ ਹੈ, ਸੋ ਹੈਰਾਨੀ ਵਾਲੀ ਗੱਲ ਇਹ ਵੀ ਅਸੀਂ ਇੱਕ ਦੋ ਵਾਰੀ ਗਾਣਾ ਇਕੱਠਾ ਗਾ ਕੇ ਲਫ਼ਜ਼ ਇੱਧਰ ਉੱਧਰ ਨਹੀਂ ਹੁੰਦੇ ਜ਼ਿਆਦਾ, ਜੋ ਮਿਲਦਾ ਹੈ ਨਾ ਉਹ ਕੁਦਰਤੀ ਤੌਰ ਤੇ ਦੋਨਾਂ 'ਚ ਬਹੁਤ ਹੈ, ਉਹ ਕੋਈ ਐਨੀ ਵੀ ਅਸੀਂ ਬਹੁਤ ਜ਼ਿਆਦਾ ਪ੍ਰੈਕਟਿਸ ਕੀਤੀ ਉਹਦੀ ਜਾਂ ਉਹ ਕੁਦਰਤੀ ਤੌਰ 'ਤੇ ਹੈ ਕਿਉਂਕਿ ਬਚਪਨ ਤੋਂ ਗਾ ਰਹੇ ਹਾਂ, ਇੱਕ ਦੂਜੇ ਦੀ ਸਮਝ ਹੈ, ਸੋ ਉਹਦੇ ਨਾਲ ਹੋਰ ਵੀ ਅੱਛਾ ਹੋ ਜਾਂਦਾ ਹੈ, ਜੋ ਐਟਮੋਸਫੀਅਰ ਹੈ ਗਾਣੇ ਦਾ ਜਾਂ ਮਾਹੌਲ ਹੈ ਜੋ ਗਾਣੇ ਦੀ ਐਨਰਜੀ ਹੈ ਉਹ ਵੱਧ ਬਰਕਰਾਰ ਡੈਫੀਨਿਟਲੀ ਬਾਈ ਜੀ, ਇਹਦੇ ਨਾਲ ਬਹੁਤ ਫਰਕ ਪੈਂਦਾ ਔਰ ਤੁਹਾਡੀ ਦੋਨੇ ਆਵਾਜ਼ ਰਲ ਕੇ ਇੱਕ ਤੀਸਰੀ ਨਵੀਂ ਆਵਾਜ਼ ਬਣਦੀ ਹੈ, ਤੇ ਹੁਣ ਆਓ ਉਹ ਆਵਾਜ਼ ਸੁਣਦੇ ਹਾਂ। ਅਸੀਂ ਤੁਹਾਨੂੰ ਇੱਕ ਸਤਰੰਗੀ ਪਿੰਗ ਦਾ ਨਵਾਂ ਗਾਣਾ ਉਹਦੇ ਦੋ ਕੁ ਬੋਲ ਦਾ ਸੁਣਾ ਦਿੰਦੇ ਹਾਂ। ਇੱਕ ਦਿਨ ਕੱਢਣ ਕਿਸੇ ਦਾ ਬਹਿ ਗਈ ਨਾ ਮੈਂ ਕੰਮ ਕਿਸੇ ਦੀ ਰਹਿ ਗਈ, ਇੱਕ ਦਿਨ ਕੱਢਣ ਕਿਸੇ ਦਾ ਬਹਿ ਗਈ ਨਾ ਮੈਂ ਕੰਮ ਕਿਸੇ ਦੀ ਰਹਿ ਗਈ, ਇੱਕਦਮ ਇਸ਼ਕ ਦੀ ਬਿਜਲੀ ਪੈ ਗਈ, ਇੱਕਦਮ ਇਸ਼ਕ ਦੀ ਬਿਜਲੀ ਪੈ ਗਈ, ਨੀ ਤੇਰੀ ਨਣਦ ਕੁਆਰੀ ਤੇ ਨੀ ਤੇਰੀ ਨਣਦ ਕੁਆਰੀ ਤੇ ਭਾਬੀ ਆਸ਼ਿਕ ਦੀ ਅੱਖ ਵਰਗਾ ਮੈਂ ਕੱਢ ਲਿਆ ਫੁੱਲ ਫੁੱਲ ਕਾਰੀ ਤੇ, ਨੀ ਭਾਬੀ ਆਸ਼ਿਕ ਦੀ ਅੱਖ ਵਰਗਾ ਮੈਂ ਕੱਢ ਲਿਆ ਫੁੱਲ ਫੁੱਲ ਕਾਰੀ ਤੇ। ਜੈਕਟ ਲਾ ਦਾ ਜੀ, ਸਰਦੀ ਲੈ ਗਈ ਮੇਰੀ। ਤੁਸੀਂ ਇੱਕ ਮੈਂ ਚੀਜ਼ ਹੋਰ ਨੋਟ ਕੀਤੀ, ਤੁਸੀਂ ਦੋਵਾਂ ਦੇ ਅੱਖਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ। ਮੈਂ ਬੋਬੀ ਛੋਟੇ ਵੀਰ, ਮੈਂ ਇਸ ਗੱਲ ਦਾ ਕਦੇ ਦਾਅਵਾ ਨਹੀਂ ਕਰਦਾ ਕਿ ਬਹੁਤ ਵਧੀਆ ਸਿੰਗਰ ਹਾਂ ਮੈਂ ਜਾਂ ਗੁਰਸੇਵਕ, ਪਰ ਇਹ ਹੈ ਕਿ ਜੋ ਗਾਇਆ ਹਮੇਸ਼ਾ ਉਹ ਦਿਲੋਂ ਗਾਇਆ। ਸ਼ੌਕਤ ਅਲੀ ਸਾਹਿਬ ਮੈਂ ਕਈ ਵਾਰੀ ਉਹਨਾਂ ਨੂੰ ਕਹਿਣਾ ਕਿਉਂਕਿ ਮੈਂ ਉਹਨਾਂ ਦਾ ਬਹੁਤ ਫਾਲੋਅਰ ਹਾਂ, ਬਹੁਤ ਉਹਨਾਂ ਨੂੰ ਸੁਣਦਾ, ਸ਼ੌਕਤ ਅਲੀ ਸਾਹਿਬ ਅਤਾਉਲਾ ਹੋ ਗਏ, ਮੈਂ ਉਹਨਾਂ ਨੂੰ ਕਹਿਣਾ ਜੀ ਕਿ ਕਾਸ਼ ਅਸੀਂ ਵੀ ਤੁਹਾਡੇ ਵਾਂਗੂ ਟ੍ਰੇਨਡ ਸਿੰਗਰ ਹੁੰਦੇ ਕਿਤੇ ਤੇ ਮਜ਼ਾ ਆ ਜਾਣਾ। ਸ਼ੌਕ ਸਾਹਿਬ ਅਕਸਰ ਕਹਿੰਦੇ ਨੇ ਕਿ ਨਹੀਂ ਯਾਰ ਇਹ ਨਾ ਤੂੰ ਕਿਹਾ ਕਰ, ਕਿਉਂਕਿ ਜਿਹੜੀ ਗਾਇਕੀ ਆ ਉਹ ਇੱਥੋਂ ਦਿਲ 'ਚੋਂ, ਜਦੋਂ ਤੁਸੀਂ ਜਿਹੜਾ ਲਫ਼ਜ਼ ਕਹਿੰਦੇ ਹੋ ਜੋ ਸਾਹਮਣੇ ਬੈਠੇ ਦਾ ਦਿਲ ਨਹੀਂ ਚੀਰਦਾ ਉਹਦੇ ਇੱਥੇ ਨਹੀਂ ਲੱਗਦਾ ਤਾਂ ਫਿਰ ਉਹ ਗਾਇਕੀ ਨਹੀਂ। ਅਤੇ ਕੁਦਰਤੀ ਤੌਰ 'ਤੇ ਕਿਉਂਕਿ ਅਸੀਂ ਬਚਪਨ ਦੇ ਵਿੱਚ ਇੰਨਾ ਜਿਹੜੇ ਸਾਡੇ ਲੋਕ ਕਿੱਸੇ ਆ, ਜਿਹੜਾ ਇਤਿਹਾਸਿਕ ਆ ਸਾਡਾ, ਜਿਹੜੇ ਸ਼ਹੀਦ ਆ ਭਗਤ ਸਿੰਘ ਛੋਟੇ ਸਾਹਿਬ, ਇਹਨਾਂ ਚੀਜ਼ਾਂ ਨੂੰ ਇੰਨਾ ਗਾਇਆ ਅਤੇ ਉਹ ਪਾਤਰ ਇੰਨਾ ਉਹ ਸਾਰਾ ਦਖਦਾਈ ਇੱਕ ਅੰਤ ਹੈ ਹਰ ਚੀਜ਼ ਦਾ, ਅਤੇ ਉਹ ਕੁਦਰਤੀ ਉਹ ਲਫ਼ਜ਼ ਤੁਸੀਂ ਜੇ ਮਹਿਸੂਸ ਨਹੀਂ ਕਰ ਸਕਦੇ, ਉਹ ਵੈਰਾਗ ਉਹਦੇ ਵਿੱਚ ਆਉਂਦਾ ਨਹੀਂ
ਤਾਂ ਫਿਰ ਉਹ ਲੋਕਾਂ ਦੇ ਅਸਰ ਨਹੀਂ ਕਰਦਾ। ਇਸੇ ਕਰਕੇ ਜਦ ਵੀ ਅਸੀਂ ਕੋਈ ਚੀਜ਼ ਗਾਉਂਦੇ ਹਾਂ ਇਕੱਠੇ ਫੋਕ ਰੰਗ ਦੇ ਵਿੱਚ ਤਾਂ ਉਹ ਸਿੱਧੀ ਦਿਲਾਂ ਨੂੰ ਲੱਗਦੀ ਹੈ। ਨਹੀਂ ਸਹੀ ਗੱਲ ਹੈ। ਅੱਛਾ ਇੱਕ ਗੱਲ ਹੋਰ ਹੈ ਬਈ, ਛੋਟੇ ਹੁੰਦੇ ਸ਼ਰਾਰਤਾਂ ਵੀ ਕਰਦੇ ਹੋਣਗੇ ਤੁਸੀਂ ਦੋਵੇਂ ਜਾਣੇ? ਬਹੁਤ ਸ਼ਰਾਰਤਾਂ ਜੀ ਛੋਟੇ ਹੁੰਦੇ ਅੱਜ ਤੱਕ ਚੱਲਦੇ ਰਹੇ ਨੇ। ਛੋਟੇ ਹੁੰਦੇ ਵੱਧ ਸ਼ਰਾਰਤੀ ਕੌਣ ਆ ਦੋਵਾਂ ਜਾਣੇ? ਛੋਟੇ ਹੁੰਦੇ ਨੇ ਜਦੋਂ ਮਤਲਬ ਅਸੀਂ ਪਿੰਡ ਰਹਿੰਦੇ ਸੀ ਤੇ ਸਾਡੇ ਬਠਿੰਡਾ ਮਾਲ ਜਿਹੜੀ ਉਹ ਕਾਟਨ ਬੈਲਟ ਆਪਣਾ ਜਿਹੜਾ ਹੈ, ਮੈਂ ਵੀ ਉੱਥੋਂ ਹੀ ਹਾਂ। ਉੱਥੇ ਜ਼ਿਆਦਾਤਰ ਉਹਨੀ ਦਿਨੀ ਕੀ ਹੁੰਦਾ ਕਿ ਜਦੋਂ ਨਰਮਾ ਬੀਜ ਦਿੰਦੇ ਸੀ ਤੇ ਸਪਰੇ ਵਗੈਰਾ ਜਿਹੜੀ ਹੁੰਦੀ ਤਾਂ 8-10 ਪਿੰਡਾਂ ਦੇ ਵਿੱਚ ਜਹਾਜ਼ ਆ ਜਿਹੜਾ ਉਹ ਛੋਟਾ ਜਿਹਾ ਉਹ ਸਪਰੇ ਕਰਨਾ ਆਉਂਦਾ ਹੁੰਦਾ ਸੀ ਤੇ ਸਾਡੇ ਘਰ ਦੇ ਜਿਹੜੇ ਬਿਲਕੁਲ ਬਾਹਰ ਉੱਥੇ ਬੈਠ ਕੇ ਤੇ ਸਾਨੂੰ ਫਾਦਰ ਸਾਹਿਬ ਨੇ ਡੈਡੀ ਹੋਰਾਂ ਨੇ ਸਾਨੂੰ ਦੁਪਹਿਰੇ ਦੋਨਾਂ ਨੂੰ ਉੱਥੇ ਪਾ ਦੇਣਾ ਵੀ ਗਰਮੀ 'ਚ ਇੱਕ ਤਾਂ ਤੁਸੀਂ ਬਾਹਰ ਨਹੀਂ ਜਾ ਸਕਦੇ, ਇੱਕ ਤੁਸੀਂ ਬੈਠ ਕੇ ਇੱਥੇ ਆਪਦੇ ਹੁਣ ਕ੍ਰਿਸ਼ਨ ਦੇ ਛੰਦ ਯਾਦ ਕਰੋ। ਸਾਨੂੰ ਯਾਦਾਸ਼ਤ ਮਤਲਬ ਉੱਥੋਂ ਆਦਤ ਪਈ ਵੀ ਅੱਜ ਤੱਕ ਤੁਸੀਂ ਕਦੇ ਕਾਪੀ ਮੂਹਰੀ ਨਹੀਂ ਰੱਖੀ ਹੋਊਗੀ, ਜਿੰਨਾ ਗਾਣਾ ਉਹ ਮੂੰਹ ਜ਼ਬਾਨੀ ਗਾਵਾਂਗੇ। ਤੇ ਜਦੋਂ ਡੈਡੀ ਹੋਰਾਂ ਨੇ ਥੋੜ੍ਹਾ ਜਿਹਾ ਘਰਾੜੇ ਜੇ ਮਾਰਨੇ ਸ਼ੁਰੂ ਕਰਨੇ ਤੇ ਸੇਵਕ ਦਾ ਇੰਨਾ ਮਤਲਬ ਫਲਾਇੰਗ ਤੋਂ ਉਦੋਂ ਤੋਂ ਸ਼ੌਕ ਸੀ, ਮਾੜੀ ਜਿਹੀ ਅਸੀਂ ਅੱਖ ਮਿਲਾਉਣੀ ਤੇ ਅਸੀਂ ਖਿਸਕ ਜਾਣਾ ਨਾਲ ਤੇ ਸਾਡੇ ਖੇਮੋਣੇ ਦੇ ਪਿੰਡ ਰਮਾਣਾ ਜਾਂ ਜਿੱਥੇ ਵੀ ਸਪਰੇ ਜਹਾਜ਼ ਆਇਆ ਹੁੰਦਾ ਸੀ ਤੁਸੀਂ ਦੇਖੀ ਜਾਣਾ ਜਹਾਜ਼ ਦੋਨਾਂ ਨੇ ਤੇ ਘਰ ਆ ਕੇ ਵਾਪਸ ਆਉਂਦੇ ਡੈਡੀ ਕਿਹੜਾ ਜਿਹੜੀ ਜੁੱਤੀ ਚੰਗੀ ਲੱਗਦੀ ਆ ਆਪ ਹੀ ਚੁੱਕ। ਪਲੱਸ ਟੂ ਖਤਮ ਕੀਤੀ ਹੈ ਨਾ, ਮੈਂ ਚੁੱਪ ਚਾਪ ਜੇ ਐਡਮਿਸ਼ਨ ਲੈ ਲਈ ਸੀ ਫਲਾਇੰਗ ਚ ਕੈਨੇਡਾ ਤੇ ਔਖੇ ਸੌਖੇ ਹੋ ਕੇ ਫਿਰ ਜਦੋਂ ਆਲਮੋਸਟ ਅੱਧਾ ਕੁ ਮੇਰਾ ਇਨੀਸ਼ੀਅਲ ਲਾਇਸੈਂਸ ਹੋ ਗਿਆ ਫਿਰ ਦੱਸਿਆ ਸੀ ਘਰੇ ਨੂੰ ਤੇ ਹਾਂ ਮੈਂ ਲੱਗੀ ਬਈ ਕਿ ਤੂੰ ਹਰ ਭਾਈ ਨੂੰ ਪਤਾ ਸੀ ਲੇਕਿਨ ਮੇਰੇ ਫਾਦਰ ਨੇ ਦੋਨੋਂ ਅਸੀਂ ਸੱਤ ਭੈਣ ਭਰਾ ਜੀ ਤੇ ਸੱਤਾਂ ਦੇ ਵਿੱਚੋਂ ਮੈਂ ਸੈਕਿੰਡ ਜਿਹੜਾ ਯੰਗਸਟ ਆ ਤੇ ਸਭ ਤੋਂ ਅਖੀਰਲਾ ਜੀ ਤੇ ਕੀ ਹੁੰਦਾ ਸੀ ਇੱਕ ਤਾਂ ਕਿਉਂਕਿ ਅਸੀਂ ਗਾਉਣ ਇਕੱਠੇ ਕਰਕੇ ਰਹਿੰਦੇ ਸੀਗੇ ਬਾਕੀ ਭੈਣ ਭਰਾ ਸਾਡੇ ਬਠਿੰਡੇ ਸਾਡੇ ਤਾਇਆ ਜੀ ਉਹਦਾ ਰਹਿਸ਼ ਬਠਿੰਡੇ ਸੀ ਤੇ ਉਹਨਾਂ ਕੋਲ ਪੜ੍ਹਦੇ ਸੀ ਤੇ ਅਸੀਂ ਜ਼ਿਆਦਾ ਪਿੰਡ ਦੋਨੇ ਤੇ ਇੱਕ ਸਿਸਟਰ ਵੱਡੀ ਅਸੀਂ ਜ਼ਿਆਦਾ ਪਿੰਡ ਰਹੇ ਫਿਰ ਜਦੋਂ ਮਦਰ ਦੀ ਡੈਥ ਹੋ ਗਈ ਉਹ ਇੱਕ ਜਿਹੜੀ ਬੌਂਡਿੰਗ ਹੋਰ ਬਹੁਤ ਜ਼ਿਆਦਾ ਸਟਰੋਂਗ ਹੋ ਗਈ ਇੱਕ ਗਾਇਕੀ ਦੀ ਇੱਕ ਫਿਰ ਉਹ ਕਿਉਂਕਿ ਸਾਡੀ ਉਮਰ ਦਾ 3 ਸਾਲਾਂ ਦਾ ਫਰਕ ਹੈ ਦੋਨਾਂ ਦਾ ਤੇ ਇਸ ਕਰਕੇ ਫਿਰ ਜ਼ਿਆਦਾ ਇੰਨਾ ਇੱਕ ਦੂਜੇ ਦੇ ਨੇੜੇ ਰਹੇ ਤੇ ਇੱਕ ਦੂਜੇ ਦਾ ਨਾ ਕੋਈ ਮੇਰੀ ਚੀਜ਼ ਇਹ ਤੋਂ ਛੁੱਪੀ ਹੈ ਨਾ ਇਹਦੀ ਮੈਥੋਂ ਛੁੱਪੀ ਹੈ ਤੇ ਵੈਸੇ ਤਾਂ ਸਭ ਭੈਣ ਭਰਾਵਾਂ ਵਿੱਚ ਬਹੁਤ ਪ੍ਰੇਮ ਹੁੰਦਾ ਪਰ ਮੇਰਾ ਖਿਆਲ ਸਾਡੀ ਇੱਕ ਦੂਜੇ ਦੇ ਲਈ ਦਿਲ 'ਚ ਲੇਕਿਨ ਸਵਾਰੀ ਨੀ ਚੱਕ ਸਕਦੇ ਸੋ ਪਹਿਲਾ ਪੈਸੰਜਰ ਮੇਰਾ ਜੋ ਮੈਂ ਜਦੋਂ ਪਹਿਲੀ ਫਲਾਈਟ ਐਜ਼ ਏ ਲਾਇਸੈਂਸ ਪਾਇਲਟ ਕੀਤੀ ਮੇਰੇ ਕੋਲ ਜਦੋਂ ਲਾਇਸੈਂਸ ਪਹਿਲਾਂ ਹਾਸਲ ਹੋਇਆ PPL ਚੱਲ ਹੁਣ ਕਹਿੰਦਾ ਮੈਂ ਤੈਨੂੰ ਲਿਜਾ ਸਕਦਾ ਤੈਨੂੰ ਜਹਾਜ਼ 'ਚ ਝੂਟਾ ਦਵਾ ਕੇ ਲਿਆ ਮੈਂ ਕਿਹਾ ਜੀ ਬੜੇ ਕਸੂਤੇ ਫਸੇ ਇੱਕ ਜਹਾਜ਼ ਇੰਨਾ ਛੋਟਾ ਉੱਪਰ ਅਜੇ ਲਾਇਸੈਂਸ ਲੈ ਕੇ ਆ ਲਾਇਸੈਂਸ ਦਾ ਨਵਾਂ ਕੋਈ ਕਾਰ ਚਲਾਉਣ ਸਿੱਖਿਆ ਉਹਦੇ ਨਾਲ ਨਹੀਂ ਬਹਿਣ ਨੂੰ ਜੀ ਕਰਦਾ ਜਹਾਜ਼ ਹੁਣ ਮੈਂ ਨਹੀਂ ਜਾਂਦਾ ਇਹਦੇ ਨਾਲ ਤਾਂ ਵੀ ਬੜੀ ਮਾੜੀ ਗੱਲ ਹੈ ਯਾਰ ਭਰਾ ਕਹੂਗਾ ਵੀ ਭਰਾ ਹੀ ਨਹੀਂ ਬਹਿੰਦਾ ਨਾਲ ਤਾਂ ਹੋਰ ਕੌਣ ਜਾਓ ਤੇ ਉੱਪਰੋਂ ਜਦੋਂ ਮੈਂ ਰਿਸੈਪਸ਼ਨ ਏਰੀਆ ਦੇ ਵਿੱਚੋਂ ਲੰਘਿਆ ਤਾਂ ਉੱਥੇ ਬੜੀ ਅੰਗਰੇਜ਼ ਇੱਕ ਲੇਡੀ ਕਾਫੀ ਏਜ ਬੈਠੇ ਹੁੰਦੇ ਸੀ ਮੈਨੂੰ ਕਹਿੰਦੀ ਓ ਸੋ ਯੂ ਗੋਇੰਗ ਗੋਇੰਗ ਫਲਾਇੰਗ ਵਿਦ ਹਿਮ ਮੈਂ ਕਿਹਾ ਯਾ ਹੀ ਇਜ਼ ਮਾਈ ਯੰਗਰ ਬ੍ਰਦਰ ਆਮ ਸੋ ਪ੍ਰਾਊਡ ਆਫ ਹਿਮ ਹੀ ਇਜ਼ ਗਾਟ ਹਿਸ ਪਾਇਲਟਸ ਕਮਰਸ਼ੀਅਲ ਲਾਇਸੈਂਸ ਹੈ ਨਾ ਮੈਂ ਕਹਿੰਦੀ ਓਕੇ ਗ੍ਰੇਟ ਸੋ ਯੂ ਆਰ ਹਿਸ ਫਰਸਟ ਵਿਕਟਿਮ ਹੁਣ ਇੱਕ ਬ੍ਰੇਕ ਲੈਂਦੇ ਹਾਂ ਜੀ ਬ੍ਰੇਕ ਤੋਂ ਬਾਅਦ ਵਾਪਸ ਆਉਂਦੇ ਜੋ ਸ਼ਹਿਰ ਦੀ ਟੋਟੈਲਿਟੀ ਦੇ ਵਿੱਚ ਜੋ ਪਲੈਨਿੰਗ ਹੈ ਜੋ ਨਵੇਂ ਅੱਗੋਂ ਡਿਵੈਲਪਮੈਂਟ ਸਿਟੀ ਨੂੰ ਹੋਣੀ ਹੈ ਜਿਹੜੇ ਮੌਜੂਦਾ ਚੱਲ ਰਹੇ ਕੰਮ ਉਹਨਾਂ ਨੂੰ ਓਵਰਲੁੱਕ ਜਿਹੜਾ ਵਾਪਸ ਅਜੇ ਸੜਕ ਚੌੜੀ ਕਰਾਈ ਤੁਸੀਂ ਕਰਵਾਈ ਹੈ ਬਾਈ ਲਓ ਜੀ ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਜੀ ਆਇਆ ਨੂੰ ਹੈ ਜੀ ਹਰਭਜਨ ਬਾਈ ਅਤੇ ਮੈਂ
ਲੋਹੜੀ ਮਨਾ ਰਹੇ ਹਾਂ, ਅੱਗ ਤਾਂ ਬਾਲੀ ਨਹੀਂ ਤੇ ਪਰ ਅਸੀਂ ਮੂਹਣੇ ਦੇ ਰੋੜੀਆਂ ਇਕੱਠੀਆਂ ਕਰ ਰਹੀਆਂ, ਕੀ ਰਹਿੰਦੀਆਂ ਰਜਾ ਜਦੋਂ ਤੁਸੀਂ ਵਿਹਲੇ ਹੁੰਦੇ ਹੋ? ਫਿਰ ਦਿਨੇ ਜਦੋਂ ਪਹਿਲਾਂ ਉੱਠਾਂ ਤਾਂ ਅੱਜ ਕੱਲ੍ਹ ਬੱਚੇ ਮੇਰੇ ਬਾਹਰ ਨੇ, ਓਕੇ, ਘੰਟਾ ਡੇਢ ਘੰਟਾ ਦੋ ਘੰਟੇ ਹਰ ਰੋਜ਼ ਸਵੇਰੇ ਉਹਨਾਂ ਨਾਲ ਗੱਲ ਕਰੀਦੀ। ਫਿਰ ਅਖਬਾਰਾਂ ਵੀ ਇੱਕ ਮੂੰਗਫਲੀ ਵਾਂਗੂ ਬਹੁਤ ਵੱਡੀ ਬਿਮਾਰੀ ਹੈ, ਕਿਉਂਕਿ ਬਾਪੂ ਜੀ ਪਾਰ ਸਾਹਿਬ ਨੇ ਬਚਪਨ ਮੇਰੇ ਵੀ ਅਖਬਾਰਾਂ ਜ਼ਰੂਰ ਪੜ੍ਹਨੀਆਂ। ਅੱਛਾ ਜੀ। ਅਤੇ ਉਹਦੇ 'ਤੇ ਐਡੀਟੋਰੀਅਲ ਪੇਜ ਨਹੀਂ ਛੱਡਣਾ, ਓਕੇ, ਤੋ ਦੁਨੀਆਂ ਦੇ ਵਿੱਚ ਕੀ ਹੋ ਰਿਹਾ ਆਲੇ ਦੁਆਲੇ ਸਮਾਜ ਦੇ ਵਿੱਚ ਥੋੜ੍ਹੀ ਚੇਤਨਾ ਬੰਦੇ ਨੂੰ ਰਹਿੰਦੀ ਆ। ਅਖਬਾਰਾਂ ਪੜ੍ਹੀਆਂ, ਉਦੋਂ ਬਾਅਦ ਬਸ ਐਕਸਰਸਾਈਜ਼ ਥੋੜ੍ਹੀ ਰਨਿੰਗ ਵਗੈਰਾ ਕਰ ਲਈ, ਫਿਰ ਕੁਛ ਅੱਛਾ ਪੜ੍ਹ ਲਿਆ ਜਾਂ ਮਿਲਣ ਗਿਲਣ ਵਾਲੇ ਆ ਜਾਂਦੇ ਆ ਅਤੇ ਬਸ ਐਂ ਰੂਟੀਨ ਦੇ ਵਿੱਚ ਦਿਨ ਲੰਘ ਜਾਂਦਾ। ਇੱਕ ਗੱਲ ਦੱਸਿਆ, ਉਹਨੂੰ ਫਿੱਟ ਬਹੁਤ ਰੱਖਿਆ ਹੋਇਆ ਬਾਈ, ਤੁਸੀਂ ਕਹਿ ਲਓ ਉਹਨਾਂ ਉਮਰ ਤੇ ਫੁੱਲ ਸਟਾਪ ਹੀ ਲਾ ਰੱਖਿਆ, ਬਸ ਇਹੋ ਜਿਹੀ ਹੋ ਹੁਣ। ਚੱਲ ਭਰਾਵਾ, ਕਿੰਨੀ ਦੇਰ ਤੋਂ ਖੁਸ਼ੀ ਦੇ ਵਿੱਚ ਤੂੰ ਇੱਕ ਹੋਰ ਖਾ ਬਾਈ, ਬਹੁਤ ਬਤਾਨਾ ਨਹੀਂ ਸੀਰੀਅਸਲੀ। ਵੈਸੇ ਇਹ ਫਿਰ ਤੁਸੀਂ ਪ੍ਰੋਪਰ ਐਕਸਰਸਾਈਜ਼, ਖਾਣਾ ਪੀਣਾ ਮੇਨਟੇਨ ਕਰਕੇ, ਕੁਦਰਤ ਔਰ ਡਾਇਟ ਅੱਛੀ ਜਿਹੜੀ ਖਾਣਾ ਕੀ ਹੈ, ਮੇਰੇ ਇੱਕ ਦੋਸਤ ਕਹਿੰਦਾ ਹੁੰਦਾ ਕਿ ਬੰਦੇ ਨੂੰ ਇੱਕ ਐਕਸਰਸਾਈਜ਼ ਜਿਹੜੀ ਬਾਕੀ ਹੋ ਸਕਦੀ ਹੈ ਉਹ ਟਾਈਮ ਮਿਲਦਾ ਤਾਂ ਕਰ ਲਓ, ਜੇ ਨਹੀਂ ਟਾਈਮ ਮਿਲਦਾ ਤਾਂ ਨਾ ਕਰੋ, ਕੋਈ ਗੱਲ ਨਹੀਂ, ਪਰ ਇੱਕ ਐਕਸਰਸਾਈਜ਼ ਪੱਕੀ ਮਨ 'ਚ ਬਿਠਾ ਲਓ ਕਿ ਜਦੋਂ ਕੋਈ ਸਾਹਮਣੇ ਖਾਣਾ ਪਿਆ ਤਾਂ ਕਿਹੜੇ ਖਾਣੇ ਨੂੰ ਏਦਾਂ ਕਰਨਾ ਸਿਰ ਅਤੇ ਕਿਹੜੇ ਨੂੰ ਏਦਾਂ ਏਦਾਂ ਕਰਨਾ, ਉਹਦੇ ਨਾਲ ਕਾਫੀ ਜਿਹੜੀ ਸਿਹਤ ਹੈ। ਔਰ ਮੈਨੂੰ ਇੰਨੀ ਕੋਈ ਬਾਹਲਾ ਡਾਇਟ ਮਤਲਬ ਇਹ ਨਹੀਂ ਕਿ ਆਪਣੇ ਆਪ ਨੂੰ ਭੁੱਖਾ ਰੱਖਣਾ, ਕਿਹੜੀ ਚੀਜ਼ ਅੱਛੀ ਹੈ ਖਾਣ ਲਈ ਕਿਹੜੀ ਨਹੀਂ, ਇਹਨਾਂ ਚੀਜ਼ਾਂ ਬਾਰੇ ਮੇਰੀ ਵਾਈਫ ਬਹੁਤ ਅਵੇਅਰ ਹੈ। ਓਕੇ, ਹਾਂ, ਅਤੇ ਮੇਰਾ ਜਿਹੜਾ ਖਾਣ ਪੀਣ ਦਾ ਬਹੁਤ ਡਿਸਿਪਲਿਨ ਜਿਹੜਾ ਅੱਛਾ, ਇਟਸ ਬਿਕਾਜ਼ ਆਫ ਅਸ। ਤੁਸੀਂ ਕਿਹੜੀ ਚੀਜ਼ਾਂ ਨੂੰ ਫਿਰ ਕਰਦੇ ਹੋ ਇਹ ਨਹੀਂ ਖਾਣੀ? ਜਦੋਂ ਤੁਹਾਨੂੰ ਆਮ ਪਤਾ ਹੁੰਦਾ ਜਿਹੜੀਆਂ ਚੀਜ਼ਾਂ ਤਲੀਆਂ ਨੇ ਕਿਵੇਂ ਬਣੀਆਂ, ਉਹਨਾਂ ਦੇ ਵਿੱਚ ਕੀ ਹੈ ਕੀ ਪਾਇਆ ਹੋਇਆ, ਜ਼ਿਆਦਾਤਰ ਆਪਾਂ ਨੂੰ ਸਭ ਨੂੰ ਹੀ ਪਤਾ ਹੁੰਦਾ, ਪਰ ਜੀਭ ਦਾ ਸਵਾਦ ਕਰਕੇ ਉਹ ਛੱਡੀਆਂ ਨਹੀਂ ਜਾਂਦੀਆਂ। ਪਰੌਂਠੇ ਖਾਂਦੇ ਹੋ ਬਾਈ ਫਿਰ? ਪਰੌਂਠੇ ਕਦੇ ਕਦੇ ਕਦੇ, ਉਹ ਚੀਜ਼ ਛੱਡਣੀ ਬਹੁਤ ਔਖੀ ਹੈ। ਨਹੀਂ ਛੱਡਣਾ ਕੁਛ ਵੀ ਨਹੀਂ ਚਾਹੀਦਾ, ਐਸੀ ਕੋਈ ਗੱਲ ਨਹੀਂ, ਪਰ ਨਾਲ ਦੀ ਨਾਲ ਫਿਰ ਥੋੜ੍ਹਾ ਜਿਹਾ ਐਕਸਰਸਾਈਜ਼, ਆਪਣੇ ਆਪ ਨੂੰ ਥੋੜ੍ਹਾ ਜਿਹਾ ਐਕਟਿਵ ਵੀ ਰੱਖੋ, ਇਹਨਾਂ ਦੇ ਵਿੱਚ ਛੱਕ ਕੇ ਪੰਜ ਪਰੌਂਠੇ ਤੇ ਫਿਰ ਰਜਾਈ ਨਾ ਪੜੀ। ਮੈਂ ਹੁਣ ਕੀ ਬੋਲਾਂ, ਚਲੋ ਖੁਦਾ ਮੈਂਟੇਨ ਨਹੀਂ ਹੋਇਆ, ਪਰ ਮੇਰੀ ਆਹੀ ਹਾਲਤ ਹੈ ਪਰੌਂਠੇ ਖਾ ਕੇ। ਦੂਸਰਾ ਮੈਂ ਕੈਪਰੀਕੋਰਨ ਹਾਂ ਜੀ। ਓਕੇ, ਅਤੇ ਕਹਿੰਦੇ ਆ ਅੰਗਰੇਜ਼ੀ 'ਚ ਵੀ ਕਿ ਕੈਪਰੀਕੋਰਨ ਮੈਨ ਟੈਂਡ ਟੂ ਲੁੱਕ ਬੈਟਰ ਐਂਡ ਬੈਟਰ ਐਜ਼ ਦੇ ਗ੍ਰੋ ਓਲਡ। ਓਹੋ, ਅੱਛਾ, ਓਕੇ, ਮੈਂ ਪੜ੍ਹਦਾ ਰਹਾ ਸੀ ਹਾਂਜੀ ਜਾ ਕੇ ਸਾਡੇ ਬਾਰੇ ਕੀ ਬੋਲਿਆ ਜਾਂਦਾ। ਅੱਛਾ, ਅਤੇ ਭਾਅ ਜੀ ਦਫ਼ਤਰੀ ਕੰਮ ਕਿਵੇਂ ਸੰਭਾਲਦੇ ਫਿਰ ਤੁਸੀਂ? ਦਫ਼ਤਰੀ ਇਹ ਸੀ ਕਿ ਕਈਆਂ ਨੂੰ ਇਹ ਆ ਕਿ ਮੇਰੇ ਸ਼ਾਇਦ ਹਰਭਜਨ ਪੋਲੀਟਿਕਸ ਦੇ ਵਿੱਚ ਆ ਗਿਆ, ਪੋਲੀਟਿਕਸ ਕਰਦਾ। ਮੈਂ ਕਿਸੇ ਤਰ੍ਹਾਂ ਦੀ ਕੋਈ ਪੋਲੀਟਿਕਸ ਨਹੀਂ ਕਰਦਾ, ਮੈਂ ਨਾ ਕਾਂਗਰਸ ਅਕਾਲੀ ਕਿਸੇ ਪਾਰਟੀ ਦਾ ਮੈਂਬਰ ਹਾਂ। ਮੈਂ ਤਾਂ ਕੈਨੇਡਾ ਸੀ ਜਦ ਮੈਨੂੰ ਇਹ ਮੋਹਾਲੀ ਇੱਥੇ ਹੁਣ 10 ਸਾਲ ਹੋ ਗਏ ਰਹਿੰਦੇ ਨੂੰ, ਅਤੇ ਮੈਨੂੰ ਇੱਕ ਜਿਹੜੀ ਕੌਨਸਟੀਟਿਊਸ਼ਨਲ ਜਿਹੜੀ ਪੋਸਟ ਆ ਸੰਵਿਧਾਨਕ ਅਹੁਦਾ, ਇੱਕ ਸਿਟੀ ਦਾ ਜਿਹੜਾ ਇੱਕ ਸਾਡਾ ਡਿਸਟ੍ਰਿਕਟ ਦਾ ਮੋਹਾਲੀ ਦਾ ਪਲੈਨਿੰਗ ਬੋਰਡ ਹੈ ਉਹਦੇ ਇੱਕ ਚੇਅਰਮੈਨ ਦੇ ਤੌਰ 'ਤੇ, ਮੈਂ ਹਫ਼ਤੇ ਦੇ ਵਿੱਚ 2-3 ਦਿਨ ਜਦ ਵੀ 1-2 ਘੰਟੇ ਜਿਹੜਾ ਕੱਢ ਸਕਾਂ ਵਕਤ ਉਹ ਜ਼ਰੂਰ ਕਰਦਾ, ਮੀਟਿੰਗਸ ਵਗੈਰਾ ਜਾਂ ਕੀ ਹੋ ਰਿਹਾ ਸ਼ਹਿਰ ਦੇ ਵਿੱਚ, ਕੀ ਨਵਾਂ ਹੋਣ ਵਾਲਾ, ਤੁਹਾਡੀ ਰਿਸਪੋਂਸੀਬਿਲਟੀ ਦੇ ਵਿੱਚ ਕੀ ਆਉਂਦਾ, ਮਤਲਬ ਜੋ ਸ਼ਹਿਰ ਦੀ ਟੋਟੈਲਿਟੀ ਦੇ ਵਿੱਚ ਜੋ ਪਲੈਨਿੰਗ ਹੈ, ਜੋ ਨਵੇਂ ਅੱਗੋਂ ਡਿਵੈਲਪਮੈਂਟ ਸਿਟੀ ਨੂੰ ਹੋਣੀ ਹੈ, ਜਿਹੜੇ ਮੌਜੂਦਾ ਚੱਲ ਰਹੇ ਕੰਮ ਉਹਨਾਂ ਨੂੰ ਓਵਰਲੁੱਕ, ਜਿਹੜਾ ਵਾਪਸ ਸੜਕ ਚੌੜੀ ਕਰੇ ਤੁਸੀਂ ਕਰਵਾਈ ਹੈ? ਸੜਕਾਂ ਕੁਛ ਆਲਰੇਡੀ ਪਲੈਨਿੰਗ ਦੇ ਵਿੱਚ ਪਹਿਲਾਂ ਦੀਆਂ ਚੱਲ ਰਹੀਆਂ, ਕੁਛ ਜਿੱਥੇ ਲੋੜ ਮਹਿਸੂਸ ਕਰਦੇ ਉੱਥੇ ਮੈਂ ਵੀ ਬਿਲਕੁਲ ਇਨਵਾਲਵ ਹੋ ਜਾਂਦਾ ਜੀ। ਔਰ ਜਿਹੜਾ ਸਭ ਤੋਂ ਇੱਕ ਖੁਸ਼ੀ ਦੀ ਗੱਲ ਮੈਨੂੰ ਇਹ ਹੈਗੀ ਕਿ ਥਾਂ ਥਾਂ ਜਿਹੜੇ ਸ਼ਹਿਰਾਂ ਦੇ ਵਿੱਚ ਨਾ, ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚ ਐਂਟਰ ਕਰੋ ਤੇ ਲੀਡਰਾਂ ਦੀਆਂ ਫੋਟੋਆਂ ਨਾਲ ਹੀ ਬੋਰਡ, ਚਾਹੇ ਉਹ ਸਿਟੀ ਦੀਆਂ ਡਾਇਰੈਕਸ਼ਨਸ ਨੇ ਕਿੰਨਾ, ਸਭ ਫੋਟੋ ਚਿਪਕਾ ਦਿੰਦੇ ਆ। ਮੋਹਾਲੀ 'ਚ ਤੁਹਾਨੂੰ ਨਜ਼ਰ ਨਹੀਂ ਆਉਂਦੀ, ਆਪਾਂ ਸਵੇਰੇ ਦੇਖਿਆ ਸੀ ਕਿ ਨਹੀਂ, ਜਿੱਦਾਂ ਮਰਜ਼ੀ ਕਿਹੜਾ ਲਾਓ। ਅੱਛਾ, ਹਾਂਜੀ, ਜਿਹੜੀ ਜਿਹੜੀ ਐਡ ਦੇ ਜਿਹੜੇ ਪਰਟੀਕੂਲਰ ਜਿਹੜੇ ਪੁਆਇੰਟਸ ਸਪਾਟਸ ਜਿਹੜੇ ਹੈਗੇ ਉਹ ਬਾਕੀ ਟੈਂਡਰਿੰਗ ਹੁੰਦੀ ਹੈ, ਉਹ ਸਿਟੀ ਨੂੰ ਪੈਸਾ ਆਉਂਦਾ, ਪਰ ਬਾਕੀ ਇਹ ਨਹੀਂ ਕਿ ਜਿੱਥੇ ਮਰਜ਼ੀ ਚੁੱਕ ਕੇ, ਈਵਨ ਮੇਰੀ ਕਿਤੇ ਵੀ ਤੁਸੀਂ ਫਾਲਤੂ ਲੱਗੀ, ਉਹ ਨਹੀਂ ਕੰਮ ਹੋਣਾ। ਜਿੱਦਾਂ ਮੈਨੂੰ ਖੁਸ਼ੀ ਹੈ ਤੇ ਹੁਣੇ ਓਵਰਆਲ ਪੰਜਾਬ ਦੇ ਵਿੱਚ ਹੀ ਜਿਹੜਾ ਪੰਜਾਬ ਸਰਕਾਰ ਨੇ ਪਾਲਿਸੀ ਕਰ ਦਿੱਤੀ ਤੇ ਕਾਫੀ ਸ਼ਹਿਰਾਂ 'ਚ ਹੁਣ ਤੁਸੀਂ ਦੇਖੋ ਇਹ ਵਰਕ ਹੋ ਵੀ ਰਿਹਾ। ਕੰਮ ਇਹ ਨਹੀਂ ਹੁੰਦਾ ਕਿ ਕੰਮ ਤੁਸੀਂ ਬਹੁਤ ਵੱਡੇ ਕਰਨੇ ਆ, ਨਿੱਕੇ ਨਿੱਕੇ ਕੰਮ ਜਿਹੜਾ ਇੱਕ ਤੁਹਾਡਾ ਵਰਲਡ ਦਾ ਜਿਹੜਾ ਐਕਸਪੋਜ਼ਰ ਆ, ਜਿਹੜਾ ਦੁਨੀਆ ਵਿੱਚ ਘੁੰਮੇ ਹੋ ਤੁਸੀਂ, ਫਿਰੇ ਹੋ, ਜਿਹੜਾ ਦੂਸਰਾ ਵੈਸਟਰਨ ਵਰਲਡ ਦੇਖਿਆ, ਉਸ ਅਕੋਰਡਿੰਗਲੀ ਅਸੀਂ ਜੇ ਹਰ ਰੋਜ਼ ਮੋਹਾਲੀ ਦੇ ਜਿਹੜੇ ਲੋਕ ਇੱਥੋਂ ਦੇ ਸਿਟੀਜ਼ਨ ਨੇ, ਰਹਿਣ ਵਾਲੇ ਨੇ, ਜੇ ਉਹਨਾਂ ਦੀ ਥੋੜ੍ਹੀ ਬਹੁਤੀ ਜ਼ਿੰਦਗੀ
ਦਾ ਵੀ ਤੁਸੀਂ ਉਹਦੇ ਵਿੱਚ ਇੰਪਰੂਵਮੈਂਟ ਕਰ ਦਿੱਤੀ ਲਿਵਿੰਗ ਸਟੈਂਡਰਡ ਦੇ ਵਿੱਚ, ਤਾਂ ਮੈਂ ਸਮਝੂਗਾ ਕਿ ਉਹ ਇੱਕ ਇੱਕ ਯੋਗਦਾਨ ਹੈਗਾ, ਇੱਕ ਵਧੀਆ ਕੰਮ ਮੈਂ ਡੈਫੀਨੇਟਲੀ ਬਾਈ ਜੀ. ਔਰ ਇਸੇ ਹੀ ਬੜੀ ਵਧੀਆ ਗੱਲ 'ਤੇ ਪ੍ਰੋਗਰਾਮ ਖਤਮ ਨਹੀਂ ਕਰ ਰਹੇ, ਬ੍ਰੇਕ ਲੈ ਰਹੇ ਹਾਂ ਬਾਈ, ਬ੍ਰੇਕ ਤੋਂ ਬਾਅਦ ਮਿਲਦੇ. ਵੀਰ ਇੱਕ ਐਸੀ ਰਿਸਪੈਕਟ ਹੈ ਬਾਈ, ਤੁਸੀਂ ਕਿਉਂ ਡਰਾਇਆ ਜਵਾਕ ਵੀ ਹੋਰ ਬਾਈ ਐਡਾ ਵਧੀਆ ਬੰਦਾ. ਮੈਂ ਕਹਿੰਦੇ ਮੈਂ ਲੋ ਜੀ, ਬ੍ਰੇਕ ਤੋਂ ਬਾਅਦ ਫੇਰ ਮੁੜਿਆ ਹੋ ਬਾਈ, ਪ੍ਰੋਗਰਾਮ ਚੱਲ ਰਿਹਾ, ਕੀ ਹਾਲ ਚਾਲ ਹੈ ਤੇ ਹਰਭਜਨ ਬਾਈ ਆਪਣੇ ਨਾਲ ਬੈਠੇ ਆ. ਤੇ ਬਾਈ ਜੀ ਹੁਣ ਜਿੱਥੋਂ ਤੱਕ ਮੈਨੂੰ ਲੱਗਦਾ ਹੁਣ ਵਧੀਆ ਵਧੀਆ ਗੱਲਾਂ ਨਿਕਲ ਕੇ ਆਉਣੀਆਂ ਨੇ, ਤੇ ਤੁਸੀਂ ਪਹਿਲਾਂ ਤਾਂ ਇੰਟਰੋਡਿਊਸ ਕਰਾ ਦਿਓ ਵੀ ਕੌਣ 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 ਕੌਣ. ਇਹ ਗੁਰਵਿੰਦਰ ਹੈ ਜੀ, ਅਸੀਂ ਰਿਸ਼ਤੇਦਾਰ ਵੀ ਹਾਂ ਜੀ, ਮੇਰੇ ਮਾਸੀ ਜੀ ਦਾ ਬੇਟਾ ਬਿੰਦਰ ਬਾਈ, ਬਿੰਦਰ ਬਾਈ. ਤੇ ਜਿੰਨਾ ਵੀ ਮੇਰਾ ਕੰਮ ਹੈ, ਜਿਹੜੇ ਸ਼ੋਜ਼ ਨੇ, ਜਿਹੜੇ ਮੇਰਾ ਮਤਲਬ ਜਿੰਨਾ ਵੀ ਮੈਨੇਜ ਕਰਨਾ ਮੇਰਾ ਸਕੇਜੂਲ ਸਭ ਉਹ ਗੁਰਵਿੰਦਰ ਕਰਦਾ ਹੈਗਾ ਜੀ. ਠੀਕ ਹੈ ਜੀ. ਇਹ ਦੀਪ ਹੈ ਜੀ, ਇਹ ਮੇਰੇ ਮਾਮਾ ਜੀ ਦਾ ਬੇਟਾ. ਤੇ ਕਿਉਂਕਿ ਮੈਂ ਇੱਥੇ ਇਕੱਲਾ ਹੀ ਰਹਿੰਦਾ ਜੀ, ਫੈਮਿਲੀ ਦਾ ਹੋਰ ਤਾਂ ਕੋਈ ਹੈ ਨਹੀਂ, ਤੋ ਇਹਨਾਂ ਦਾ ਵੀ ਮੈਂ ਧੰਨਵਾਦੀ ਹਾਂ. ਮਾਮਾ ਜੀ ਹੋਰਾਂ ਦੇ ਵੈਸੇ ਸਟੱਡੀ ਕਰਦਾ ਇੱਥੇ, ਪਰ ਮੈਨੂੰ ਵੀ ਥੋੜ੍ਹਾ ਜਿਹਾ ਇੱਕ ਫੈਮਿਲੀ ਵਾਲੀ ਜਿਹੜੀ ਫੀਲਿੰਗ ਹੁੰਦੀ ਹੈ ਕਿ ਆਪਦੇ ਹੈ ਉਹ ਘਰੇ ਇੱਕ ਸਿਕਿਓਰ ਬੰਦਾ ਫੀਲ ਕਰਦਾ. ਇਹ ਜਤਿੰਦਰ ਆ ਜੀ, ਮੈਂ ਸਮਝਦਾ ਹੁੰਦਾ, ਮੈਂ ਅਕਸਰ ਕਹਿੰਦਾ ਹੁੰਦਾ ਜਿਹੜਾ ਇੱਕ ਕਲਾਕਾਰ ਆ ਉਹਦੀ ਕਾਮਯਾਬੀ ਦੇ ਵਿੱਚ ਜਿੱਥੇ ਇੱਕ ਪਰਿਵਾਰ ਦਾ, ਵਾਈਫ ਦਾ, ਬੱਚਿਆਂ ਦਾ ਸਾਥ, ਉਸਤਾਦਾਂ ਦਾ ਬਹੁਤ ਵੱਡਾ ਹੱਥ ਹੁੰਦਾ. ਮੈਂ ਇਹ ਸਮਝਦਾ ਵੀ ਕਿ ਜਿਹੜਾ ਕਲਾਕਾਰ ਆ ਉਹਦੀ ਜਿਹੜੀ ਨਿੱਜੀ ਜ਼ਿੰਦਗੀ ਦੇ ਨੇੜੇ ਆ, ਜਾਂ ਜਿਹੜੀ ਕੋਈ ਵੀ ਪਬਲਿਕ ਫਿਗਰ ਆ ਉਹਦੇ ਸਭ ਤੋਂ ਵੱਧ ਜਿਹੜਾ ਨੇੜੇ ਹੁੰਦਾ ਉਹ ਉਹਦਾ ਜਿਹੜਾ ਡਰਾਈਵਰ ਆ ਜਿਹੜਾ ਨਾਲ ਗੱਡੀ 24 ਘੰਟੇ ਨਾਲ ਰਹਿੰਦਾ. ਮਤਲਬ ਸੱਚੀ ਗੱਲ ਇਹ ਹੈ ਵੀ ਜਿੰਨੇ ਤੁਹਾਡੇ ਭੇਤ ਨੇ ਉਹ ਸਾਰੇ ਉਹਦੇ ਦਿਲ 'ਚ ਨੇ. ਹਾਂਜੀ, ਮੇਰੀ ਹੈ ਕਿ ਨਹੀਂ ਗੱਲ, ਇਹ ਗੱਲ ਸਹੀ ਹੈ. ਕਿਉਂਕਿ ਤੁਹਾਡੀ ਜਦੋਂ ਤੁਸੀਂ ਦੱਸ ਵੀ ਰਹੇ ਸੀਗੇ ਵੀ ਜਦੋਂ ਤੁਸੀਂ ਕਿਸੇ ਨਾਲ ਵੀ ਗੱਲ ਕਰਨੀ ਗੱਡੀ 'ਚ ਉਹਦੇ ਸਾਹਮਣੇ ਹੋਣੀ ਬਾਈ. ਦੇਖੋ ਜੋ ਵੀ ਮੇਰੀ ਪਰਸਨਲ ਲਾਈਫ ਜਿਹੜਾ ਪਰਦੇ ਦੇ ਪਿੱਛੇ ਹੈ, ਚਾਹੇ ਉਹ ਕਿਸੇ ਨਾਲ ਵੀ ਮੈਂ ਗੱਲਬਾਤ ਕਰਨੀ ਆ, ਮੈਂ ਸੁਣਨਾ ਕੀ ਆ, ਮੈਂ ਖਾਣਾ ਕੀ ਆ, ਜੋ ਇੱਕ ਨਿੱਜੀ ਜਿਹੜੀ ਮੇਰੀ ਲਾਈਕਿੰਗ ਡਿਸਲਾਈਕਿੰਗ ਹਰ ਖੇਤਰ ਮਿਊਜ਼ਿਕ, ਕਿਉਂਕਿ ਗੱਡੀ 'ਚ ਵੀ ਅਸੀਂ ਉਹੀ ਟੇਪਾਂ ਵਜਾਉਣੀਆਂ ਜਿਹੜੀਆਂ ਵਧੀਆ ਲੱਗਦੀਆਂ. ਮੈਨੂੰ ਕਿਹੜਾ ਸਿੰਗਰ ਪਸੰਦ ਆ ਕਿਹੜਾ ਨਹੀਂ ਉਹ ਬਾਈ ਨੂੰ ਪਤਾ, ਇਕੱਲਾ ਇਕੱਲਾ ਭੇਤ ਮੇਰਾ ਉਹ ਇਹਦੇ ਕੋਲੇ ਆ. ਫਿਰ ਬਾਈ ਨਾਲ ਹੀ ਗੱਲ ਪਹਿਲਾਂ ਕਰਦੇ ਹਾਂ ਆਪਾਂ. ਚਲੋ ਅਤੇ ਅੱਜ ਇੱਕ ਮੈਂ ਇੱਕ ਗੱਲ ਖੁੱਲ੍ਹ ਕੇ ਕਹਿ ਰਿਹਾ ਵੀ ਮੈਂ ਤਾਂ ਬਿਲਕੁਲ ਡਰਿਓ ਨਾ, ਖੁੱਲ੍ਹ ਕੇ ਦੱਸ ਦੇ ਕੋਈ ਗੱਲ ਨਹੀਂ ਬਾਈ, ਕੁਛ ਨਹੀਂ ਕਹਿੰਦਾ ਮੈਂ, ਨਹੀਂ ਸੱਚੀ ਨਹੀਂ ਕਹਿੰਦਾ ਕੁਛ ਬਾਈ. ਪਹਿਲਾਂ ਜਿੰਦਰ ਬਾਈ ਤੈਨੂੰ ਪੁੱਛੂੰਗਾ ਮੈਂ ਯਾਰ, ਸੱਚੀ ਦੱਸੀ ਬਾਈ ਵੀ ਗੱਡੀ 'ਚ ਮਤਲਬ ਐਸੇ ਪਰਸਨ ਜਿੱਦਾਂ ਮੈਂ ਜਾਂਦਾ ਕਿ ਬਾਈ ਨੂੰ ਜਾਂਦਾ ਬਾਈ ਬਹੁਤ ਨਾਈਸ, ਬਹੁਤ ਹੀ ਨਾਈਸ ਹੈ, ਜਿੰਨਾ ਬਾਈ ਦਾ ਕੱਦ ਹੈ ਉੰਨਾ ਹੀ ਬਾਈ ਬਹੁਤ ਹੀ ਡਾਊਨ ਟੂ ਅਰਥ ਬੰਦਾ ਹੈਗਾ, ਬਹੁਤ ਨਾਈਸ ਬੰਦਾ. ਤੂੰ ਬਾਈ ਸੱਚੀ ਸੀ ਦੱਸ ਮੈਨੂੰ ਅਸਲ 'ਚ ਬਾਈ ਬਾਈ ਉਹ ਕਿਹੋ ਜਿਹਾ? ਬਹੁਤ ਵਧੀਆ ਇਨਸਾਨ ਆ, ਤਾਂ ਹੀ ਮੈਂ ਨੇ ਤਾਂ ਡਰਾਈਵਰ ਬੰਦਾ ਇੱਕ ਮਹੀਨੇ ਸੀ ਬੰਦੇ ਦਾ ਪਤਾ ਲੱਗ ਜਾਂਦਾ ਮੈਨੂੰ, 8-9 ਸਾਲ ਹੋ ਗਏ, ਕੋਈ ਫਿਕਰ ਨਹੀਂ, ਮੈਂ ਜੋ ਚੀਜ਼ ਕਹਿੰਦਾ ਮੈਨੂੰ ਮਿਲ ਜਾਂਦੀ, ਬਾਕੀ ਜੇ ਵੀ ਪੈਸੇ ਤਨਖਾਹ ਨਹੀਂ ਜਦੋਂ ਮਰਜ਼ੀ ਜਿੰਨੇ ਮਰਜ਼ੀ ਮੰਗਾ ਮਿਲ ਜਾਂਦੇ ਨੇ. ਨਹੀਂ ਮੈਂ ਬਈ ਤੇਰੇ ਬਾਰੇ ਨਹੀਂ ਪੁੱਛਿਆ ਸੀ ਵੀ ਤਨਖਾਹ ਮਿਲਦੀ ਹੈ ਕਿ ਨਹੀਂ, ਮੈਂ ਤਾਂ ਇਹ ਪੁੱਛਿਆ ਸੀ ਵੀ ਬਾਈ ਕਿਹੋ ਜਿਹਾ ਬੰਦਾ. ਹਾਂ ਉਹ ਮੈਂ ਸਮਝ ਗਿਆ ਵੀ ਬਹੁਤ ਬਾਈ ਕੇਅਰ ਕਰਦਾ, 8-9 ਸਾਲ ਤੱਕ ਟਿਕਿਆ ਹੋਇਆ ਬਾਜੀ. ਹਾਂ ਉਹਦੇ ਵਿੱਚ ਇਹੀ ਗੱਲ ਆ, ਇਹੀ ਰਾਜ ਹੈ. ਉਹ ਤਾਂ ਗੱਲ ਸਹੀ ਹੈ, ਉਹ ਪਤਾ ਕੀ ਗੱਲ ਹੁੰਦੀ ਹੈ ਹਰਭਜਨ ਬਾਈ ਦਾ ਕੋਈ ਮੈਨੂੰ ਕਹੇ ਤੂੰ ਬਾਈ ਦਾ ਡਰਾਈਵਰ ਲੱਗ ਜਾ ਮੈਂ ਲੱਗ ਜੂੰ, ਉਹ ਗੱਲ ਕੋਈ ਨਹੀਂ. ਹਰਭਜਨ ਬਾਈ ਨਾਲ ਤਾਂ ਡਰਾਈਵਰੀ ਕਰਨਾ ਹੀ ਬੜੀ ਲੱਕੀ ਚੀਜ਼ ਹੈ. ਪਰ ਤੁਹਾਡਾ ਆਪਸ ਵਿੱਚ ਰਿਲੇਸ਼ਨਸ਼ਿਪ ਕਿਹੋ ਜਿਹਾ, ਤੁਸੀਂ ਆਪਦਾ ਤੁਸੀਂ ਕਿਵੇਂ ਵਰਤਦੇ ਹੋ ਦੋਵੇਂ ਜਣੇ? ਬਹੁਤ ਵਧੀਆ ਬਾਜੀ, ਸਾਨੂੰ ਪਤਾ ਹੁੰਦਾ ਬਾਈ ਨੂੰ ਕੀ ਚੀਜ਼ ਚਾਹੀਦੀ ਆ, ਰਜਾਈ ਸਰਾਣਾ ਤੱਕ. ਅੱਜ ਠੰਡ ਬਹੁਤ ਆ, ਟੋਪੀ ਰੱਖਣੀ ਆ, ਲੋਈ ਵੀ ਰਹਿਣੀ ਆ, ਮਤਲਬ ਗੱਡੀ ਦਾ ਸਮਾਨ ਜਤਿੰਦਰ ਰੱਖਣਾ ਹੁੰਦਾ. ਮਤਲਬ ਤਕਰੀਬਨ ਜਿਹੜੀਆਂ ਜ਼ਿੰਮੇਵਾਰੀਆਂ ਇਹਦੀਆਂ ਨਹੀਂ ਵੀ ਬਣਦੀਆਂ, ਮੈਨੂੰ ਇਹ ਹੁੰਦਾ ਵੀ ਜੇ ਨਹੀਂ ਹੈ ਤਾਂ ਗੁੱਸਾ ਗਿਲਾ ਵੀ ਮੈਂ ਇੱਥੇ ਕੱਢਣਾ. ਝਿੜਕਿਆ ਤੈਨੂੰ ਬਾਈ ਨੇ ਯਾਰ, ਆਹ ਗੱਲ ਤੈਨੂੰ ਬਹੁਤ ਵਾਰੀ ਝਿੜਕਿਆ ਮਗਰ ਇੱਧਰ ਸੁਣ ਕੇ ਤੈਨੂੰ ਕੱਢ ਦਿੱਤੀ ਬਾਈ. ਬਾਈ ਕਹਿ ਦਿੰਦੇ ਨੇ ਪਰ ਮੁੜ ਕੇ ਉਹਨਾਂ ਨੂੰ ਪਤਾ ਰਹਿੰਦਾ ਮੈਂ ਕੁਛ ਕਿਹਾ ਸੀ. ਅੱਛਾ, ਭੁੱਲ ਜਾਂਦਾ ਬਾਈ, ਇਹਨੂੰ ਵੀ ਪਤਾ ਨਾ ਬਾਈ ਦਾ ਮੇਰੇ ਬਿਨਾਂ ਸਰਨਾ. ਠੀਕ ਹੈ ਠੀਕ ਹੈ. ਅੱਛਾ ਇੱਕ ਚੀਜ਼ ਬਾਹਲੀ ਕਾਇਮ ਹੁੰਦੀ ਹੈ, ਜਦੋਂ ਆਪਾਂ ਸਫ਼ਰ ਕਰਦੇ ਹਾਂ ਸ਼ੋਅ ਹੁੰਦੇ ਨੇ, ਖਾਣਾ ਪੀਣ ਦੇ ਲਈ ਬੜੇ ਸਪੋਟ ਹੁੰਦੇ ਆ ਵੀ ਇੱਥੋਂ ਹੀ ਖਾਵਾਂਗੇ ਇੱਥੇ, ਉਹ ਵੀ ਬਾਈ ਤੈਨੂੰ ਸਾਰੇ ਪਤਾ ਹੋਣਗੇ. ਬਾਈ ਅਸੀਂ ਦਿੱਲੀ ਜਾਂਦੇ ਹਾਂ, ਬਹੁਤ ਵੱਡੇ ਵੱਡੇ ਢਾਬੇ ਨੇ ਸੁਖਦੇਵ ਢਾਬੇ, ਮਗਰ ਅਸੀਂ ਜ਼ਿਆਦਾਤਰ ਰਹਿੰਦੇ ਵੀ ਜਿੱਥੇ ਟਰੱਕ ਖੜੇ ਜ਼ਿਆਦਾ ਉੱਥੇ ਸਬਜ਼ੀ ਸੋਟੀ ਸਵਾਦ.
ਸਾਰਾ ਕੁਛ ਪਾ ਕੇ ਦੇ ਦਿੱਤਾ ਨਾਲ ਰਾਤ ਨੂੰ ਠੰਡ ਵੀ ਹੁੰਦੀ ਦਹੀਂ ਵੀ ਪਾ ਕੇ ਦੇ ਦਿੱਤਾ ਬਾਈ ਖਾ ਲੈ ਰਾਤ ਨੂੰ ਖਾ ਲੈ ਚਲੋ ਬਾਈ ਹੁਣ ਅੱਗੇ ਵੱਧਦੇ ਹਾਂ ਹੁਣ ਦੀਪ ਨੂੰ ਪੁੱਛਦੇ ਬਾਈ ਤੂੰ ਮਾਈਕ ਲੈ ਲਾ ਬਾਈ ਤੁਹਾਡਾ ਕਿੱਦਾਂ ਦਾ ਹੈਗਾ ਰਿਸ਼ਤਾ ਅਸੀਂ ਸਾਰੇ ਇਕੱਠੇ ਰਹਿੰਦੇ ਹਾਂ ਬਾਈ ਨਾਲ ਸਾਡਾ ਬਹੁਤ ਪਿਆਰ ਹੈ ਬਾਈ ਨਾਲ ਸਾਰੇ ਅਸੀਂ ਬਾਈ ਤੋਂ ਡਰਦੇ ਵੀ ਹਾਂ ਅੱਛਾ ਉਹ ਤਾਂ ਲੱਗਦਾ ਬਾਈ ਕਿਉਂ ਮੈਂ ਤੁਹਾਨੂੰ ਦੱਸਦਾ ਨਾ ਤੁਸੀਂ ਜਦੋਂ ਕੋਲ ਹੁੰਦੇ ਹੋ ਉਦੋਂ ਤਾਂ ਥੋੜ੍ਹਾ ਹੌਲੀ ਹੌਲੀ ਬੋਲਦੇ ਆ ਜਦੋਂ ਅਸੀਂ ਪਰਾਂ ਬਾਈ ਉਹਨਾਂ ਦੀ ਆਵਾਜ਼ ਵੀ ਵੱਧ ਜਾਂਦੀ ਆ ਹਾਂ ਇਹ ਮੈਂ ਨੋਟਿਸ ਕੀਤਾ ਕਈ ਵਾਰੀ ਇੱਦਾਂ ਦੀ ਗੱਲ ਹੁੰਦੀ ਆ ਜਦੋਂ ਬਾਈ ਜੀ ਸਾਨੂੰ ਕੁਛ ਪੁੱਛਦੇ ਨੇ ਜਾਂ ਕੁਛ ਕਹਿੰਦੇ ਨੇ ਸਾਨੂੰ ਤੇ ਅਸੀਂ ਸਾਨੂੰ ਸਮਝ ਨਹੀਂ ਆਉਂਦਾ ਅਸੀਂ ਬਾਈ ਜੀ ਨੂੰ ਕਹਿ ਦਿੰਦੇ ਹਾਂ ਹਾਂ ਠੀਕ ਹੈ ਬਾਈ ਜੀ ਉਦੋਂ ਮੁੜ ਕੇ ਅਸੀਂ ਪਾਸੇ ਆ ਕੇ ਇੱਕ ਦੂਸਰੇ ਤੋਂ ਪੁੱਛਣਾ ਕਿ ਯਾਰ ਬਾਈ ਜੀ ਨੇ ਕੀ ਕਿਹਾ ਸੀਗਾ ਬਾਈ ਜੀ ਨੇ ਕੀ ਕਿਹਾ ਬਾਈ ਜੀ ਡਰ ਲੱਗਦਾ ਡਰ ਕਿਉਂ ਲੱਗਦਾ ਤੁਹਾਨੂੰ ਪਰ ਬਾਈ ਜੀ ਕੁਛ ਊਂ ਕਹਿੰਦੇ ਨੀ ਗੇ ਸਭ ਤੋਂ ਵੱਡੇ ਨੇ ਉਹਨਾਂ ਦਾ ਰਿਸਪੈਕਟ ਕਰਦੇ ਆ ਝਿੜਕ ਦਿੰਦਾ ਹੁੰਦਾ ਇਹਨੂੰ ਤੁਸੀਂ ਕਦੇ ਨੀ ਝਿੜਕਿਆ ਮੈਂ ਬਹੁਤ ਝਿੜਕਾ ਮੈਂ ਗਿਆ ਨਹੀਂ ਬਾਈ ਜੀ ਤੂੰ ਕਦੇ ਵੀ ਨੀ ਪਈ ਕਦੇ ਨੀ ਪਈਆਂ ਨਹੀਂ ਕਦੇ ਡਰ ਕੀ ਤੁਸੀਂ ਸਾਰ ਲੈਂਦੇ ਹੁਣ ਬਿੰਦਰ ਬਾਈ ਨੂੰ ਬੋਲਦੇ ਆਪਾਂ ਕਦੇ ਝਿੜਕਿਆ ਬਾਈ ਨੇ ਨਹੀਂ ਐਕਚੁਲੀ ਪਤਾ ਕੀ ਆ ਗੱਲ ਬਾਈ ਜੀ ਝਟਕਦੇ ਨੀ ਹੈਗੇ ਕਦੇ ਵੀ ਜਦੋਂ ਕੋਈ ਜਿੱਦਾਂ ਕੋਈ ਗਲਤ ਕੰਮ ਕੋਈ ਕੰਮ ਕਰਦੇ ਆ ਹਨਾ ਕੋਈ ਗਲਤ ਵੀ ਹੋ ਜਾਂਦਾ ਆਪਾਂ ਨੂੰ ਕੰਮ ਕਰਦੇ ਆ ਹਨਾ ਗਲਤੀਆਂ ਹੁੰਦੀਆਂ ਇਹਨਾਂ ਦੀ ਅੱਖਾਂ ਦੀ ਘੂਰ ਆ ਸਾਨੂੰ ਪਤਾ ਲੱਗ ਜਾਂਦਾ ਬਾਈ ਜੀ ਗੁੱਸੇ ਨੇ ਪਰ ਮੂੰਹੋਂ ਬੋਲ ਕੇ ਨਹੀਂ ਮਤਲਬ ਪਤਾ ਲੱਗ ਜਾਂਦਾ ਵੀ ਹਾਂ ਹੁਣ ਗੁੱਸੇ ਨੇ ਵੀ ਸਾਥੋਂ ਗਲਤ ਹੋਇਆ ਪਰ ਬੋਲ ਕੇ ਨੀ ਕਹਿੰਦੇ ਕਦੇ ਵੀ ਸਾਨੂੰ ਕਿਤੇ ਜਾਣਦੇ ਫੀਲ ਜਾ ਆਪਦੇ ਆਪ ਨੂੰ ਫੀਲ ਜਾ ਹੋਣ ਲੱਗ ਜਾਂਦਾ ਵੀ ਹਾਂ ਹੁਣ ਬਾਈ ਜੀ ਗੁੱਸੇ ਨੇ ਪਰ ਪਤਾ ਲੱਗ ਜਾਂਦਾ ਵੀ ਗਲਤੀ ਆ ਫਿਰ ਆਪਦੇ ਆਪ ਨੂੰ ਯਾਦ ਨੇ ਕੀ ਗਲਤ ਹੋ ਗਿਆ ਯਾਰ ਫਿਰ ਆਪ ਹੀ ਯਾਦ ਕਰ ਲਈ ਦੀ ਇਹ ਨੀ ਕਹਿੰਦੇ ਵੀ ਤੂੰ ਆ ਗਲਤ ਕੀਤਾ ਇਹ ਪਰ ਫਿਰ ਵੀ ਬਾਈ ਤੁਸੀਂ ਬਹੁਤ ਵਧੀਆ ਆਰਟਿਸਟ ਦੇ ਨਾਲ ਲੱਗੇ ਹੋਏ ਹੋ ਪਿਆਰ ਬਹੁਤ ਕਰਦੇ ਨੇ ਜੀ ਬਹੁਤ ਜ਼ਿਆਦਾ ਪਿਆਰ ਕਰਦੇ ਔਰ ਰਿਸ਼ਤੇਦਾਰੀ ਹੈ ਸਭ ਤੋਂ ਵਧੀਆ ਕੋਈ ਉਹ ਨਹੀਂ ਹੋ ਸਕਦਾ ਵੀ ਤੁਸੀਂ ਕਿਸੇ ਦੀ ਹੈਲਪ ਕਰ ਰਹੇ ਹੋ ਲਓ ਜੀ ਗੱਲਾਂ ਬਾਤਾਂ ਇਹ ਹੋ ਗਈਆਂ ਪਰਿਵਾਰ ਦੀਆਂ ਅਤੇ ਹੁਣ ਬ੍ਰੇਕ ਤੋਂ ਬਾਅਦ ਮਿਲਦੇ ਹਾਂ ਮੈਨੂੰ ਮਾਈਕ ਕੋ ਕਹਿੰਦੇ ਕਿ ਪੁੱਤ ਜੋ ਕਰੀ ਉਹਦਾ ਲਾਂਭਾ ਨਾ ਆਵੇ ਕਾਮਯਾਬ ਜ਼ਿੰਦਗੀ 'ਚ ਹੋਇਆ ਨਾ ਹੋਇਆ ਵੱਧ ਹੋਇਆ ਘੱਟ ਹੋਇਆ ਜੋ ਵੀ ਹੋਇਆ ਪਰ ਇੱਕ ਗੱਲ ਮੈਂ ਯਕੀਨ ਹੈ ਕਿ ਮੈਂ ਪੰਜਾਬੀ ਜ਼ਬਾਨ ਨੂੰ ਪੰਜਾਬੀਅਤ ਨੂੰ ਪੰਜਾਬੀ ਜਿੱਥੇ ਹੀ ਬੈਠੇ ਆ ਮੈਂ ਕੋਈ ਲਾਂਭਾ ਨਹੀਂ ਆਉਣ ਦਿੱਤਾ ਦੋਸਤੋ ਪ੍ਰੋਗਰਾਮ ਕੀ ਹਾਲ ਚਾਲ ਹੈ ਦੇ ਵਿੱਚ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਅਤੇ ਮੇਰੇ ਨਾਲ ਹਨ ਵਨ ਐਂਡ ਓਨਲੀ ਬੌਬੀ ਬਾਈ ਪਹਿਲੀ ਵਾਰੀ ਮੈਨੂੰ ਕਿਸੇ ਨੇ ਬੌਬੀ ਬਾਈ ਕਿਹਾ ਬਾਈ ਮੈਨੂੰ ਬਹੁਤ ਹੀ ਚੰਗਾ ਲੱਗਿਆ ਘਰ ਆਇਆ ਹੋਵੇ ਮਹਿਮਾਨ ਬੇਸ਼ੱਕ ਉਹਨੇ ਥੋੜੀ ਨੀਂਦ ਖਰਾਬ ਕੀਤੀ ਹੋਵੇ ਪਰ ਫਿਰ ਵੀ ਆਏ ਹੋਏ ਮਹਿਮਾਨ ਦਾ ਜਿਹੜਾ ਸਤਿਕਾਰ ਭਜਨ ਬਾਈ ਕਰਨੇ ਦਾ ਫਰਜ਼ ਬਣਦਾ ਹੋਰ ਭਜਨ ਬਾਈ ਕਰ ਸਕਦਾ ਜਿਸ ਦਿਨ ਤੂੰ ਮੈਨੂੰ ਟੱਕਰ ਗਿਆ ਫਿਰ ਮੈਂ ਪੁੱਛੂਗਾ ਅੱਧ ਨੀਂਦ ਕਿਵੇਂ ਕਿਵੇਂ ਜਗਾਈ ਬਈ ਬਾਈ ਜੀ ਗੁਸਤਾਖੀ ਮਾਫ ਪਰ ਅੱਜ ਪ੍ਰੋਗਰਾਮ ਕਰਕੇ ਬਹੁਤ ਵਧੀਆ ਲੱਗਿਆ ਜੀ ਅਤੇ ਅੱਛਾ ਬਾਈ ਜੀ ਹੁਣ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਵੀ ਅੱਛਾ ਤੁਹਾਨੂੰ ਮੁਬਾਰਕਾਂ ਜੀ ਹੁਣ ਟੂਰਾਂ ਦੇ ਐਂਡ ਦੇ ਵਿੱਚ ਸਤਰੰਗੀ ਪਿੰਗ ਦੋ ਦੀਆਂ ਬਹੁਤ ਵਧੀਆ ਕਹੀ ਹੈ ਜੀ ਐਲਬਮ ਐਂਡ ਉਹ ਮਤਲਬ ਉਹਦੇ ਬਾਰੇ ਇਹੀ ਕਹਿ ਸਕਦੇ ਹਾਂ ਵੀ ਜਿਹੜੇ ਤੁਸੀਂ ਉਹਦੇ 'ਤੇ ਪੈਸੇ ਲਾਓਗੇ ਉਹ ਤੁਹਾਡੇ ਵਰਥ ਹੈ 10 ਗੁਣਾ ਵਰਥ ਨੇ ਉਹ ਇੰਨੀ ਪਿਆਰੀ ਪੰਜਾਬੀ ਦਾ ਸ਼ੁਕਰਗੁਜ਼ਾਰ ਹਾਂ ਜੀ ਇਸ ਗੱਲੋਂ ਬਹੁਤ ਫਿਰ ਦੁਬਾਰ ਤੋਂ ਮੇਰੇ 'ਚ ਬਹੁਤ ਐਨਰਜੀ ਕਰੰਟ ਫਿਰ ਦੁਬਾਰ ਤੋਂ ਭਰਿਆ ਕਿਉਂਕਿ ਕਿ ਲੋਕ ਅੱਛੀ ਚੀਜ਼ ਅਜੇ ਵੀ ਸੁਣਨਾ ਚਾਹੁੰਦੇ ਆ ਅਤੇ ਅਜੇ ਵੀ ਸਾਡਾ ਉਹ ਫੋਕ ਸੰਗੀਤ ਜਿਹੜਾ ਉਹ ਖਤਮ ਨਹੀਂ ਹੋਇਆ ਅਤੇ 20-12 ਜਿਹੜਾ ਟੋਟਲੀ ਜਿਹੜਾ ਉਹ ਸਤਰੰਗੀ ਪੀਂਘ 'ਤੇ ਲਾਇਆ ਠੀਕ ਹੈ ਕਿਉਂਕਿ ਸੰਗੀਤ ਦੇ ਵਿੱਚ ਮੈਂ ਵਾਪਸੀ ਬਹੁਤ ਵਧੀਆ ਤਰੀਕੇ ਨਾਲ ਕਰਨੀ ਚਾਹੁੰਦਾ ਸੀ 2.5-2.5 ਸਾਲ ਹੋ ਗਏ ਕੋਈ ਐਲਬਮ ਨਹੀਂ ਕੀਤੀ ਨਹੀਂ ਠੀਕ ਹੈ ਬਾਈ ਜੀ ਔਰ ਹੁਣ ਉਹ ਗੱਲ ਤੁਹਾਡੀ ਸਾਹਮਣੇ ਵੀ ਆਈ ਔਰ ਇੱਕ ਵਾਰ ਮੈਂ ਤੁਹਾਨੂੰ ਫਿਰ ਵੀ ਗੱਲ ਕਹਿਣਾ ਅੱਜ ਥੋੜ੍ਹਾ ਜਿਹਾ ਸਮਾਂ ਬਦਲ ਚੁੱਕਿਆ ਮਿਊਜ਼ਿਕ ਦਾ ਸੀਨ ਬਦਲ ਚੁੱਕਿਆ ਇਹ ਤੁਹਾਡੀਆਂ ਐਲਬਮਸ ਦੀ ਕਦਰ ਹਲੇ ਪਊਗੀ ਅੱਗੇ ਜਾ ਕੇ ਪੈਣੀ ਹੈ ਹਲੇ ਇਹਨਾਂ ਦੀ ਕਦਰ ਚਲੋ ਮੈਂ ਇੱਕ ਸੰਤ ਰਾਮ ਉਦਾਸੀ ਸਾਹਿਬ ਦਾ ਸ਼ੇਅਰ ਹੈ ਕਿ ਮੈਨੂੰ ਰਹਿਣ ਦੇ ਹਵਾਏ ਮੇਰੇ ਦੇਸ਼ ਮੁੱਲ ਮੰਡੀ ਵਿੱਚ ਘੱਟ ਪੈਂਦਾ ਪਹਿਣ ਦੇ ਮੈਂ
ਕਿਤੇ ਇਹ ਸ਼ਿਕਵਾ ਨਹੀਂ ਕੋਈ ਗਿਲਾ ਨਹੀਂ ਕਿ ਜੋ ਜੇ ਮੈਂ ਲੱਗਦਾ ਕਿ ਕੋਈ ਕੰਟਰੀਬਿਊਟ ਕੀਤਾ ਚਾਹੇ ਉਹ ਪੰਜਾਬੀ ਸਿਨੇਮਾ ਚਾਹੇ ਸੰਗੀਤ ਆ ਕਿ ਉਹਦਾ ਵੈਲਿਊ ਉਸ ਤਰ੍ਹਾਂ ਦੀ ਬਣਦਾ ਮੁੱਲ ਪਿਆ ਜਾਂ ਨਹੀਂ ਪਿਆ ਇਨਸਪਾਇਟ ਆਫ ਦੈਟ ਬਾਪੂ ਜੀ ਪਾਰ ਸਾਹਿਬ ਇੱਕੋ ਗੱਲ ਕਹਿੰਦੇ ਹੁੰਦੇ ਕਿ ਰਾਤ ਨੂੰ ਜਦ ਤੁਸੀਂ ਸੌਂਦੇ ਹੋ ਉਦੋਂ ਤੁਹਾਡੀ ਆਤਮਾ 'ਤੇ ਕੋਈ ਬੋਝ ਨਾ ਹੋਵੇ ਕਿ ਜੋ ਮੈਂ ਕਰ ਸਕਦਾ ਸੀ ਬੈਸਟ ਵੀ ਉਹਦੇ ਵਿੱਚ ਮੈਂ ਕੋਈ ਕਸਰ ਛੱਡੀ ਜਾਵੇ ਉਹ ਇਮਾਨਦਾਰੀ ਨਾਲ ਕੀਤਾ ਜਾਂਦਾ ਕੀਤਾ ਸੋ ਪੰਜਾਬੀ ਜੀਵੇ ਪੰਜਾਬੀ ਵਧੇ ਫੁੱਲੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਕੰਮ ਨੇ ਤੁਹਾਨੂੰ ਹਰਭਜਨ ਮਾਨ ਬਣਾਇਆ ਰੋਜ਼ੀ ਰੋਟੀ ਦਿੱਤੀ ਦੌਲਤ ਸ਼ੋਹਰਤ ਨਾਮ ਦਿੱਤਾ ਉਹਦੇ ਪ੍ਰਤੀ ਸਾਫ਼ ਸੁਥਰਾ ਇੱਕ ਰਿਸਪੋਂਸੀਬਲ ਵੇ ਨਾਲ ਹਮੇਸ਼ਾ ਕੰਮ ਕੀਤਾ ਅਤੇ ਪੰਜਾਬੀਆਂ ਨੇ 20 ਸਾਲ ਵੀ ਕੋਈ ਛੋਟਾ ਟਾਈਮ ਨਹੀਂ ਹੁੰਦਾ ਇੰਨਾ ਟਾਈਮ ਇਹ ਵੀ ਆਪਣੇ ਆਪ ਦੇ ਵਿੱਚ ਪਰ ਹਲੇ ਹੋਰ ਇਹਦੀ ਉਮਰ ਬਹੁਤ ਲੰਬੀ ਹੈ ਅਜੇ ਮਾਲਕ ਨੇ ਚੱਲ ਸਤਰੰਗੀ ਪਿੰਕ ਪਹਿਲੀ ਨਹੀਂ ਮੁੱਕੀ ਤੁਹਾਡੀ ਬਾਈ ਉਹਦੇ ਗਾਣੇ ਹੁਣ ਵੀ ਕਮਾਲ ਹੈ ਮੈਂ ਕਹਿੰਦਾ ਜੋ ਉਹਦੀ ਵੈਲਿਊ ਸੀ ਅੱਛਾ ਅਗਲੀ ਗੱਲ ਇਹ ਹੈ ਕਿਉਂਕਿ ਮੂਵੀਜ਼ ਤੁਸੀਂ ਕੀਤੀਆਂ ਸੀ ਬਾਈ ਸ਼ੁਰੂ ਜੀ ਆਇਆਂ ਨੂੰ ਤੋਂ ਸਿਨੇਮਾ ਮੈਂ ਜਿਸ ਤਰ੍ਹਾਂ ਕਿਹਾ ਸੀ ਕਿ ਇਹ ਸਾਲ ਮੈਂ ਲੰਘਿਆ ਸਾਲ 20-12 ਤਕਰੀਬਨ ਸਾਲ ਸਵਾ ਸਾਲ ਲਾਇਆ ਐਲਬਮ 'ਤੇ 20-13 ਵੀ ਜੇ ਪਰਮਾਤਮਾ ਨੇ ਚਾਹਿਆ ਤਾਂ ਇੱਕ ਫਿਰ ਨਵੇਂ ਪੰਜਾਬੀ ਸਿਨੇਮੇ ਦੀ ਇੱਕ ਸ਼ੁਰੂਆਤ ਹੋਊਗੀ ਕਿਉਂਕਿ ਮਨਮੋਹਨ ਸਿੰਘ ਔਰ ਮੈਂ ਮਾਨਜੀ ਜਿਹੜੀ ਸਾਡੀ ਟੀਮ ਸੀ ਲਗਾਤਾਰ ਕੰਟੀਨਿਊਸਲੀ ਆਈ ਥਿੰਕ ਜੇ ਸਕਸੈਸਫੁਲ ਫਿਲਮਾਂ ਕਿਸੇ ਨੇ ਦਿੱਤੀਆਂ ਨੇ ਰੋ ਤਾਂ ਉਹ ਸਾਡੀ ਦੋਨਾਂ ਦੀ ਟੀਮ ਸੀ 5 ਫਿਲਮਾਂ ਸੁਪਰ ਹਿੱਟ ਗਈਆਂ ਜੀ ਉਹ ਅਤੇ ਉਸ ਤੋਂ ਬਾਅਦ ਮਾਨਜੀ ਨੇ ਵੀ ਅਲੱਗ ਫਿਲਮਾਂ ਕੀਤੀਆਂ ਮੈਂ ਵੀ ਕੀਤੀਆਂ ਪਰ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਇੱਕ ਦੂਜੇ ਨਾਲ ਨਸੀਬ ਜਿਹੜਾ ਤੁਹਾਡੀ ਡੈਸਟਨੀ ਜਿਹੜੀ ਖੜੀ ਹੁੰਦੀ ਹੈ ਜਿਵੇਂ ਬਾਬੂ ਸਿੰਘ ਮੈਂ ਅਤੇ ਜੈਦੇਵ ਅਸੀਂ ਸੰਗੀਤ ਦੇ ਵਿੱਚ ਅਤੇ ਉਹ ਮਾਨਜੀ ਅਤੇ ਮੈਂ ਹੁਣ 5 ਸਾਲਾਂ ਬਾਅਦ ਰਲ ਕੇ ਨੈਕਸਟ ਫਿਲਮ ਬਲਦੇਵ ਗਿੱਲ ਫਿਲਮ ਲਿਖ ਰਹੇ ਨੇ ਔਰ ਮਾਨਜੀ ਉਹ ਫੈਬਰਰੀ ਦੇ ਵਿੱਚ ਉਹਦੀ ਸ਼ੂਟਿੰਗ ਸ਼ੁਰੂ ਹੋ ਜੂ ਦੂਸਰੀ ਜਿਹੜੀ ਫਿਲਮ ਹੋਏਗੀ ਉਹ ਮਿਰਜ਼ੇ ਦੇ ਟਾਈਮ ਤੋਂ ਕਿਉਂਕਿ ਲੋਕਾਂ ਨੂੰ ਮੈਂ ਐਕਚੁਲੀ ਕਹਿੰਦਾ ਹੁੰਦਾ ਕਿ ਜਿਹੜੀ ਜੀਆਂ ਨੂੰ ਜਾਂ ਪੰਜਾਬੀ ਦੀ ਸਿਨੇਮੇ ਦੀ ਜਿਹੜੀ ਸ਼ੁਰੂਆਤ ਆ ਉਹ ਮਿਰਜ਼ਾ ਵੀਡੀਓ ਸੀ ਮਿਰਜ਼ਾ ਵੀਡੀਓ ਹੋਇਆ ਅਤੇ ਮਨ ਦੇ ਵਿੱਚ ਐਂ ਲੱਗਿਆ ਯਾਰ ਵੀ ਕਿਉਂ ਨਾ ਇੱਕ ਪੰਜਾਬੀ ਫਿਲਮ ਵੀ ਬਣਾਈ ਜਾਵੇ ਫਿਰ ਟੀ ਸੀਰੀਜ਼ ਨੇ ਜਦੋਂ ਦੇਖਿਆ ਉਹ ਪ੍ਰੋਡਿਊਸਰ ਲਈ ਤਿਆਰ ਹੋਏ ਕਿਉਂਕਿ ਉਦੋਂ ਤਾਂ ਕੋਈ ਪੰਜਾਬੀ ਫਿਲਮ 'ਤੇ ਪੈਸਾ ਲਾ ਕੇ ਰਾਜ਼ੀ ਨਹੀਂ ਸੀ ਅਤੇ ਉਹ ਮਤੋਜ ਨਾਲ ਵੀ ਮੇਰਾ ਬਹੁਤ ਹਵਾਏ ਦੇ ਟਾਈਮ ਤੋਂ ਸੀਗਾ ਕਿ ਕੋਈ ਫਿਲਮ ਇਕੱਠਿਆਂ ਕਰੀਏ ਅਤੇ ਉਹਦੇ ਨਾਲ ਵੀ ਇੱਕ ਬਹੁਤ ਅਲੱਗ ਤਰ੍ਹਾਂ ਦੀ ਜਿਹੜਾ ਮੇਰਾ ਕਿਰਦਾਰ ਜਾਂ ਮੇਰੀ ਜਿਹੜੀ ਲੁੱਕ ਆ ਉਹ ਫਿਲਮ ਦੇ ਵਿੱਚ ਬਿਲਕੁਲ ਇੱਕ ਚੇਂਜ ਅਲੱਗ ਨਜ਼ਰ ਆਊਗੀ ਅਤੇ ਉਹ ਦੂਸਰੀ ਫਿਲਮ ਹੈ ਜਿਹਦੇ ਉੱਤੇ ਇਸੇ ਫੈਬਰੀ ਮਾਰਚ ਦੇ ਵਿੱਚ ਉਹ 'ਤੇ ਵੀ ਕੰਮ ਸ਼ੁਰੂ ਹੋ ਜਾਏਗਾ ਪਰ ਬਾਈ ਜਿਹੜੀ ਤੁਸੀਂ ਮੰਜੀ ਹੋਣਾ ਨਾਲ ਤੁਹਾਡੀ ਟੀਮ ਦੀ ਵਾਪਸੀ ਹੋ ਰਹੀ ਹੈ ਇਹ ਬਹੁਤ ਵੱਡੀ ਖਬਰ ਮੈਨੂੰ ਲੱਗਦਾ ਕਿ ਜਿਉਂ ਜਿਉਂ ਪੰਜਾਬੀ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਪਤਾ ਲੱਗ ਰਿਹਾ ਕਿ ਮਾਨਜੀ ਅਤੇ ਹਰਭਜਨ ਇਕੱਠੀ ਫਿਲਮ ਕਰ ਰਹੇ ਆ ਅਤੇ ਇਹ ਮਾਨਜੀ ਵਾਲੀ ਪਹਿਲਾਂ ਫਿਲਮ ਰਿਲੀਜ਼ ਹੋਏਗੀ ਜੀ ਅਗਸਤ ਸਤੰਬਰ ਦੇ ਵਿੱਚ ਅਤੇ ਇਹ ਫਿਲਮ ਦਾ ਪਹਿਲਾ ਰਿਲੀਜ਼ ਹੋਣਾ ਬਣਦਾ ਵੀ ਹੈ ਹਾਂ ਮੈਨੂੰ ਬਹੁਤ ਇਹਦਾ ਚਾਅ ਐਕਸਾਈਟਮੈਂਟ ਔਰ ਮਾਨਜੀ ਵੀ ਪਿਛਲੇ 6 ਮਹੀਨਿਆਂ ਤੋਂ ਤਕਰੀਬਨ ਸਕ੍ਰਿਪਟ ਤੇ ਬੈਠੇ ਨੇ ਸਰਸੇ ਡੇਰੇ ਲਾਈ ਬੈਠੇ ਬਲਦੇਵ ਸੋ 20-13 ਬਹੁਤ ਐਕਸਾਈਟਡ ਆ ਮੈਂ ਜੀ ਇੱਕ ਤਾਂ ਐਲਬਮ ਨੂੰ ਲੋਕਾਂ ਨੇ ਬਹੁਤ ਸਵੀਕਾਰਿਆ ਬਹੁਤ ਪਿਆਰ ਦਿੱਤਾ ਅਤੇ ਦੂਸਰਾ ਜਿਹੜੀਆਂ 2 ਫਿਲਮਾਂ ਇਸ ਸਾਲ ਰਿਲੀਜ਼ ਹੋ ਜਾਣਗੀਆਂ ਅਮੇਜ਼ਿੰਗ ਤੋਂ ਬਾਈ ਜੀ ਹੁਣ ਥੋੜ੍ਹੇ ਜਿਹਾ ਆਪਾਂ ਸੁਨੇਹੇ ਲੈ ਲਈਏ ਤੁਹਾਡੇ ਵਾਸਤੇ ਵੀ ਤੁਹਾਡੇ ਪ੍ਰਸ਼ੰਸਕ ਤੁਹਾਡੇ ਬਾਰੇ ਕੀ ਕਹਿੰਦੇ ਨੇ ਅੱਛਾ ਸਤਿ ਸ਼੍ਰੀ ਅਕਾਲ ਮਾਨ ਸਾਹਿਬ ਮੈਂ ਰਿੰਕੂ ਮੋਹਾਲੀ ਤੋਂ ਬੋਲ ਰਿਹਾ ਜੀ ਮੇਰੇ ਔਰ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਮੈਂ ਤੁਹਾਡੇ ਸਾਰੇ ਹੀ ਗੀਤ ਸੁਣੇ ਨੇ ਜੀ ਜਿਨ੍ਹਾਂ 'ਚੋਂ ਚਿੱਠੀਏ ਨਹੀਂ ਚਿੱਠੀਏ ਔਰ ਲੋਰੀਆਂ ਮੇਰਾ ਫੇਵਰੇਟ ਹੈ ਜੀ ਤੁਹਾਡੇ ਗੀਤ ਬਹੁਤ ਹੀ ਸਾਫ਼ ਸੁਥਰੇ ਪਰਿਵਾਰ 'ਚ ਬੈਠ ਕੇ ਦੇਖਣ ਲਾਇਕ ਹੁੰਦੇ ਨੇ ਕਿ ਸਾਡੇ ਸਾਰੇ ਹੀ ਪਰਿਵਾਰ ਨੂੰ ਤੁਸੀਂ ਬਹੁਤ ਪਸੰਦ ਹੋ ਅਤੇ ਅਸੀਂ ਤੁਹਾਡੇ ਗੀਤ ਸੁਣਦੇ ਹਾਂ ਅਤੇ ਸਾਨੂੰ ਉਮੀਦ ਹੈ ਕਿ ਤੁਸੀਂ ਅੱਗੇ ਵੀ ਇੱਦਾਂ ਦੇ ਸਾਫ਼ ਸੁਥਰੇ ਗੀਤ ਪੇਸ਼ ਕਰੋਗੇ ਅਤੇ ਪੰਜਾਬੀ ਸੱਭਿਆਚਾਰ ਦੀ ਸੇਵਾ ਕਰੋਗੇ ਮਿਹਰਬਾਨੀ ਸਤਿ ਸ਼੍ਰੀ ਅਕਾਲ ਬਾਈ ਜੀ ਹਰਪ੍ਰੀਤ ਮਾਨ ਜੀ ਤੁਹਾਡੇ ਤੁਸੀਂ ਸਾਡੇ ਇਲਾਕੇ ਦੇ ਚੇਅਰਮੈਨ ਸਾਹਿਬ ਹੋ ਅਤੇ ਮੈਂ ਮੋਹਾਲੀ ਪਿੰਡ ਦਾ ਨਿਵਾਸੀ ਹਾਂ ਮੇਰਾ ਮੋਹਾਲੀ ਪਿੰਡ 'ਤੇ ਮੈਂ ਤੁਹਾਨੂੰ ਲੋਹੜੀ ਦੀਆਂ ਸ਼ੁਭਕਾਮਨਾ ਦਿੰਦਾ ਹਾਂ ਤੁਹਾਡੇ ਸਾਰੇ ਪਰਿਵਾਰ ਨੂੰ ਅਤੇ ਮੈਂ ਤੁਹਾਡਾ ਬਹੁਤ ਵੱਡਾ ਫੈਨ ਹਾਂ ਅਤੇ ਤੁਸੀਂ ਮੇਰੇ ਹਰਮਨ ਪਿਆਰੇ ਸਿੰਗਰ ਹੋ ਤੁਹਾਡੇ ਗਾਣੇ ਸਾਡੀ ਫੈਮਿਲੀ ਸਾਰੀ ਬਹੁਤ ਸੁਣਦੀ ਆ ਅਤੇ ਬਹੁਤ ਪਸੰਦ ਕਰਦੀ ਆ ਅਤੇ ਪਰਮਾਤਮਾ ਕਰੇ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਅਤੇ ਰੱਬ ਤੁਹਾਨੂੰ ਮਿਹਨਤਾਂ ਬਖਸ਼ੇ ਸਤਿ ਸ਼੍ਰੀ ਅਕਾਲ ਬਾਈ ਜੀ ਮੈਂ ਨਿੱਕੂ ਅੰਮ੍ਰਿਤਸਰ ਤੋਂ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਅਤੇ ਤੁਹਾਡੀ ਸਾਡੀ ਟੀਮ ਨੂੰ ਹੈਪੀ ਲੋਹੜੀ ਅਤੇ ਗੋਬੀ ਬਾਈ ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਹੈਪੀ ਲੋਹੜੀ ਅਤੇ ਮਾਨ ਜੀ ਤੁਹਾਡੀ ਨਵੀਂ ਕੈਸਟ ਆਈ ਤਰੰਗੀ ਪਿੰਕ ਜਿਹਦੇ 'ਚ ਗਾਣਾ ਹੈਗਾ ਮਰ ਜਾਣਿਆ ਮਨ ਆਵੇ ਜਾਂਦੇ ਹੀ ਰਹਿ ਜਾਣੀਆਂ ਬਹੁਤ ਪਸੰਦ ਕੀਤਾ ਮੈਂ ਤੁਹਾਡੇ ਜਿੰਨੇ ਚਿੱਠੀਆਂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਟੇਪਾਂ ਆਈਆਂ ਸਾਰੀਆਂ ਗੀਤ ਮੈਂ ਸੁਣੇ ਨੇ ਮੈਨੂੰ ਸਾਰੇ ਗੀਤ ਤੁਹਾਡੇ ਚੰਗੇ ਲੱਗਦੇ ਨੇ ਜਦਕਿ ਕਈ ਫਿਲਮਾਂ 'ਚ ਮਾਵਾਂ ਵਾਲੇ ਗੀਤ ਵੀ ਬਹੁਤ ਪਸੰਦ ਕੀਤੇ ਨੇ ਸਾਡੇ ਘਰਦਿਆਂ ਨੇ ਮੈਂ ਤਾਂ ਇਹੀ ਕਹਾਂਗਾ ਤੁਹਾਡੀ ਦਿਨ ਦੁਗਣੀ ਰਾਤ ਚੁਗਣੀ ਇੱਦਾਂ ਹੀ ਤਰੱਕੀ ਹੁੰਦੀ ਰਹੇ
ओके भाई जी, थैंक यू। सत श्री अकाल मान साहब, मैं मिंटू बराड़ जी साउथ आस्ट्रेलिया तो ਤੁਹਾਨੂੰ ਅੱਜ ਜੀ ਆਇਆਂ ਕਹਿਣਾ ਇਸ ਪ੍ਰੋਗਰਾਮ ਦੇ ਵਿੱਚ। ਬਹੁਤ ਵਧੀਆ ਲੱਗਿਆ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਦੇਖ ਕੇ। ਕਾਫੀ ਚਿਰਾਂ ਤੋਂ ਉਡੀਕ ਸੀ ਵੀ ਕਦੋਂ ਸੰਧੂ ਸਾਹਿਬ ਤੁਹਾਨੂੰ ਨਾਲ ਲੈ ਕੇ ਆਉਂਦੇ ਆ, ਕੀ ਹਾਲ ਚਾਲ ਹੈ ਪ੍ਰੋਗਰਾਮ 'ਚ। ਸੋ ਧੰਨਵਾਦ ਦੀਆਂ ਜੀ ETC ਪੰਜਾਬੀ ਦੇ ਵੀ। ਅਤੇ ਮੈਂ ਇੱਥੇ ਦੱਸਣਾ ਚਾਹੁੰਦਾ ਦੋ ਗੱਲਾਂ ਤੁਹਾਡੀਆਂ। ਇੱਕ ਤਾਂ ਮੈਂ ਜਿਹੜਾ ਤੁਹਾਡਾ ਚਾਹੇ ਗਾਇਕੀ ਦਾ ਅਤੇ ਤੁਹਾਡੀ ਅਦਾਕਾਰੀ ਦਾ ਤਾਂ ਚਲੋ ਮੈਂ ਕਾਇਲ ਹਾਂ, ਪਰ ਉਹਦੇ ਨਾਲ ਵੀ ਕਿਤੇ ਵੱਧ ਮੈਂ ਤੁਹਾਡਾ ਕਦਰਦਾਨ ਹਾਂ ਜੀ, ਤੁਹਾਡੀ ਇਨਸਾਨੀਅਤ ਦਾ। ਅਤੇ ਅਸੀਂ ਇਹੀ ਸ਼ੁਭ ਇੱਛਾਵਾਂ ਦਿੰਦੇ ਹਾਂ ਅਤੇ ਤੁਹਾਡੀ ਜਿਹੜੀ ਆਉਣ ਵਾਲਾ ਭਵਿੱਖ ਆ ਉਹਦੇ ਲਈ ਕਾਮਨਾਵਾਂ ਕਰਦੇ ਹਾਂ। ਇੰਝ ਹੀ ਪੰਜਾਬੀ ਪੰਜਾਬੀਅਤ ਦੀ ਸੇਵਾ ਕਰਦੇ ਰਹੋਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਗੁਰਦਾਸ ਹੈ। ਸਭ ਤੋਂ ਪਹਿਲਾਂ ਲੋਹੜੀ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ। ਪੰਜਾਬੀ ਸੱਭਿਆਚਾਰ ਨੂੰ ਜੋੜਨ ਲਈ ਜਿਹੜੇ ਤੁਸੀਂ ਗੀਤ ਗਾਏ ਨੇ ਬਹੁਤ ਬਾ ਕਮਾਲ ਨੇ, ਅਤੇ ਮੈਂ ਉਮੀਦ ਰੱਖਦਾ ਆਉਣ ਵਾਲੀ ਪੀੜ੍ਹੀਆਂ ਤੁਹਾਡੇ ਗੀਤਾਂ ਨੂੰ ਸੁਣ ਸੁਣ ਕੇ ਪੰਜਾਬੀ ਸੱਭਿਆਚਾਰ ਨਾਲ ਜੁੜੇਗੀ। ਥੋੜ੍ਹੀ ਜਿਹੀ ਗੱਲ ਸ਼ਬਦਾਂ 'ਚ ਬੜੀ ਵਧੀਆ ਗੱਲ ਕਹਿ ਗਿਆ ਬਾਈ ਹੈ, ਅਤੇ ਲੋਹੜੀ ਦੀਆਂ ਮੁਬਾਰਕਾਂ ਸਭ ਨੇ ਦਿੱਤੀਆਂ ਬਾਈ ਤੁਹਾਨੂੰ, ਅਤੇ ਚਿੱਠੀਆਂ ਨੇ ਚਿੱਠੀਆਂ ਮਿਲਣਾ ਤੁਹਾਨੂੰ, ਹੁਣ ਦੁਬਾਰੇ ਗਾਉਣਾ ਚਾਹੀਦਾ। 20 ਸਾਲ ਹੋ ਗਏ, ਹਲੇ ਵੀ ਬਹੁਤ ਵਧਾ ਸਭ ਨੂੰ ਗਾਉਣਾ ਗੀਤ। ਜਿਹੜੀ ਮੇਰੀ ਅਸਲੀ ਪਹਿਚਾਣ ਆ ਉਹ ਪਹਿਲੀ ਜਦੋਂ ਸਾਂਝ ਪਈ ਜਿਸ ਗੀਤ ਦਾ ਮੈਂ ਸਰੋਤਿਆਂ ਦੇ ਨਾਲ, ਪੰਜਾਬੀ ਸਰੋਤਿਆਂ ਦੇ ਨਾਲ। ਕਿੱਦਾਂ ਕਿੱਦਾਂ ਲੱਗਿਆ ਤੁਹਾਨੂੰ ਇਹ ਸਾਰੀਆਂ ਗੱਲਾਂ? ਮੇਰੇ ਲਈ ਇਹ ਲੋਹੜੀ ਦਾ ਸਭ ਤੋਂ ਵਧੀਆ ਗਿਫਟ ਸੀ, ਮੇਰੇ ਲਈ ਵੀ ਸਰਪ੍ਰਾਈਜ਼ ਹੈ। ਸੋ ਚੰਗਾ ਲੱਗਦਾ ਜੀ ਕਿ ਅਸੀਂ ਪੰਜਾਬੀ ਮਾਂ ਬੋਲੀ ਨੂੰ, ਐਜ਼ ਏ ਆਰਟਿਸਟ ਮੇਰੀ ਮਾਂ, ਕਿਉਂਕਿ ਘਰਾਂ ਦੇ ਵਿੱਚ ਗਾਇਕੀ ਦਾ ਮਾਹੌਲ ਨਹੀਂ ਹੁੰਦਾ ਸੀ ਆਪਣੇ ਜੱਟ ਪਰਿਵਾਰਾਂ ਦੇ ਵਿੱਚ ਜਦੋਂ ਨਿੱਕੇ ਨਿੱਕੇ ਪਿੰਡ ਹੁੰਦੇ ਸੀ, ਅਤੇ ਫਿਰ ਵੀ ਜਿੱਥੇ ਰਿਸ਼ਤੇਦਾਰ ਹੋਰ ਲੋਕ ਇਸ ਗੱਲ ਤੋਂ ਨਗੋਚਾਂ ਕੱਢਦੇ ਸੀ, ਰੋਕਦੇ ਸੀ, ਤਾਂ ਮੇਰੀ ਮਦਰ ਨੇ ਘਰ 'ਚ ਕੰਮ ਕਾਰ ਕਰਦੀ ਫਿਰਦੀ ਨੇ ਗੱਲਾਂ ਕੇ ਕਹਿੰਦੇ ਰਹਿਣਾ ਵੀ ਕੋਈ ਨਾ ਤੂੰ ਗਾ, ਅਤੇ ਮਾਂ ਨੇ ਮੈਨੂੰ ਇੱਕੋ ਗੱਲ ਕਹੀ ਸੀ, ਨਹੀਂ ਰਹੀ ਚਲੋ ਕੋਈ ਜੋ ਜਿੰਨੀ ਕੁ ਉਮਰ ਮਾਲਕ ਨੇ ਦਿੱਤੀ ਹੈ ਸਭ ਨੇ ਜਾਣਾ ਦੁਨੀਆ ਤੋਂ, ਅਤੇ ਮੈਨੂੰ ਮਾਂ ਇੱਕੋ ਕਹਿੰਦੇ ਕਿ ਪੁੱਤ ਜੋ ਕਰੀ ਉਹਦਾ ਲਾਂਭਾ ਨਾ ਆਵੇ। ਮੈਂ ਥੋੜ੍ਹਾ ਜਜ਼ਬਾਤੀ ਵੀ ਹੋਇਆ, ਮੈਂ ਕਾਮਯਾਬ ਜ਼ਿੰਦਗੀ 'ਚ ਹੋਇਆ ਨਾ ਹੋਇਆ, ਵੱਧ ਹੋਇਆ ਘੱਟ ਹੋਇਆ ਜੋ ਵੀ ਹੋਇਆ, ਪਰ ਇੱਕ ਗੱਲ ਮੈਂ ਯਕੀਨ ਹੈ ਕਿ ਮੈਂ ਪੰਜਾਬੀ ਜ਼ਬਾਨ ਨੂੰ, ਪੰਜਾਬੀਅਤ ਨੂੰ, ਪੰਜਾਬੀ ਜਿੱਥੇ ਬੈਠੇ ਆ ਮੈਂ ਕੋਈ ਲਾਂਭਾ ਨਹੀਂ ਆਉਣ ਦਿੱਤਾ। ਜਿੱਦਾਂ ਆਪਣੀ ਪਹਿਲਾਂ ਪਿੱਛੇ ਬੈਠੀ ਵੀ ਗੱਲ ਹੋਈ ਸੀ ਬਾਈ ਜੀ, ਵੀ ਜੋ ਤੁਸੀਂ ਘਰ ਚੱਲੇ ਹੋ ਨਾ ਇਹਦਾ ਮੁੱਲ ਹਲੇ ਪੈਣਾ, 20 ਸਾਲ ਨੂੰ 30 ਸਾਲ ਨੂੰ ਲੋਕ ਸਮਝਣਗੇ ਵੀ ਹਰਭਜਨ ਮਾਨ ਕੀ ਕਰ ਗਿਆ ਸਾਡੇ ਵਾਸਤੇ। ਅਤੇ ਬਾਈ ਜੀ ਹੁਣ ਤੁਸੀਂ ਲੱਗੇ ਹੱਥ ਸੁਨੇਹਾ ਦੇ ਦਿਓ ਸਾਰਿਆਂ ਨੂੰ, ਲੋਹੜੀ ਦੀਆਂ ਮੁਬਾਰਕਾਂ ਵੀ ਦੇ ਦਿਓ। ਲੋਹੜੀ ਦਾ ਨਿੱਘ ਜੀ ਮੈਂ ਕਹਿੰਦਾ ਇਕੱਲੇ ਇਕੱਲੇ ਘਰ ਦੇ ਵਿੱਚ ਪਹੁੰਚੇ, ਸੁੱਖ ਸ਼ਾਂਤੀ ਬਣੀ ਰਹੇ, ਸਭ ਲਈ ਦੁਆਵਾਂ ਨੇ, ਔਰ ਚੜ੍ਹਦੀਆਂ ਕਲਾ ਵਿੱਚ ਰਹੋ, ਸਿਹਤਾਂ ਤੁਹਾਨੂੰ ਮਾਲਕ ਸਭ ਨੂੰ ਦੇਵੇ। ਬਾਪੂ ਜੀ ਪਾਰ ਸਾਹਿਬ ਦੀਆਂ ਲੈਣਾਂ ਨੇ ਕਿ ਹੋਵੇ ਹੇ ਪ੍ਰਮਾਤਮਾ ਦੁਸ਼ਮਣ ਦਾ ਵੀ ਭਲਾ, ਟਲੇ ਗਵਾਂਢੀ ਤੋਂ ਸਦਾ ਕੋਹਾਂ ਦੂਰ ਬਲਾ, ਰੱਖੀ ਮਰਦਿਆਂ ਤੱਕ ਤੂੰ ਸਭ ਦੀ ਉਜਲੀ ਪੱਤ, ਅਤੇ ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਵਸੇ ਸਰਬੱਤ। ਸਭ ਚੜ੍ਹਦੀਆਂ ਕਲਾ ਵਿੱਚ ਰਹੋ ਜੀ, ਦਿਲੋਂ ਤੁਹਾਡੇ ਸਭ ਲਈ ਦੁਆਵਾਂ। ਲਓ ਜੀ ਇਹ ਜਿਹੜਾ ਸੀ ਸਾਡਾ 52ਵਾਂ ਐਪੀਸੋਡ ਸੀਗਾ ਜੀ ਸ਼ੋਅ ਦਾ, ਔਰ ਮੈਂ ਕਹਿੰਦਾ ਫਾਈਨਲੀ 52ਵੇਂ ਨੰਬਰ ਤੇ ਹਰਭਜਨ ਬਾਈ ਆ ਗਏ ਸਾਡੇ ਪ੍ਰੋਗਰਾਮ ਵਿੱਚ। ਥੈਂਕ ਯੂ ਭਰਾਵਾ, 100 ਨੰਬਰ ਤੇ ਨਹੀਂ, ਮੈਂ ਕਿਹਾ 52 ਤੇ ਤਾਂ ਮੇਰਾ ਨੰਬਰ ਆ ਗਿਆ ਬਾਈ, ਮੈਂ ਪਹਿਲੇ ਤੇ ਲੈ ਕੇ ਆਉਂਦਾ ਸੀ ਬਾਈ ਮੈਂ ਤੁਹਾਨੂੰ, ਤੁਸੀਂ ਆਪ ਮਗਰ ਗਏ ਹੋ। ਨਹੀਂ ਮੈਂ ਮਾਫੀ ਚਾਹੁੰਦਾ ਯਾਰ, ਮੈਂ ਕਾਫੀ ਦੇਰ ਗੱਲਬਾਤ ਹੁੰਦੀ ਰਹੀ, ਪਰ ਮੈਨੂੰ ਸੀ ਕਿ ਚਲੋ ਸਤਰੰਗੀ ਪੀ ਕਿਸੇ ਕੋਈ ਨਵਾਂ ਕੰਮ ਕਰਾਂ ਉਹਦੇ ਨੇੜੇ ਜਾ ਕੇ ਫਿਰ ਗੱਲਬਾਤ ਕਰੀਏ। ਤੁਹਾਨੂੰ ਮੈਂ ਮਾਫ ਕਰਨਾ। ਥੈਂਕ ਯੂ, ਮੈਂ ਵੀ ਮਾਫ ਕਰਦਾ ਵੀ ਮੈਨੂੰ ਸੁੱਤੇ ਨੂੰ ਜਗਾਇਆ। ਬਰਾਬਰ ਹੋ ਗਏ ਹੁਣ, ਬਰਾਬਰ ਠੀਕ ਹੈ ਜੀ। ਲਓ ਜੀ ਇਹ ਸੀਗਾ ਹਰਭਜਨ ਬਾਈ ਦਾ ਕੀ ਹਾਲ ਚਾਲ ਹੈ, ਔਰ ਬਹੁਤ ਵਧੀਆ ਐਪੀਸੋਡ ਗਿਆ, 52 ਐਪੀਸੋਡ ਅਸੀਂ ਹੁਣ ਤੱਕ ਕਰ ਲਏ ਨੇ। ਅਤੇ ਕੋਈ ਸੁਨੇਹਾ ਤੁਸੀਂ ਦੇਣਾ ਹੋਵੇ ਸਾਨੂੰ ਈਮੇਲ ਪਾ ਦਿਓ ਜੀ khch@thenetwork.com ਦੇ ਉੱਪਰ। ਸਾਡੀ ਵੈਬਸਾਈਟ ਦਾ URL ਨੋਟ ਕਰ ਲਓ ਜੀ, www.etcpunjabi.in, ਅਤੇ ਫੇਸਬੁੱਕ ਦੇ ਉੱਪਰ ਆਪਾਂ ਰੌਣਕ ਲਾਉਂਦੇ ਰਹਿੰਦੇ ਹਾਂ ਬਾਈ। ਅਤੇ ਹੁਣ ਹਰਭਜਨ ਬਾਈ ਵੱਲੋਂ, ਲਓ ਜੀ ਬਾਈ ਆਪਾਂ ਹੁਣ ਸਤਿ ਸ਼੍ਰੀ ਅਕਾਲ ਮਿਲਣੇ, ਬਿਲਕੁਲ ਸਤਿ ਸ਼੍ਰੀ ਅਕਾਲ ਜੀ।